ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਚਿੱਟੀਆਂ ਚੁੰਨੀਆਂ ਨੈਣੀ ਹੰਝੂ, ਕੋਈ ਜਾ ਕੇ ਦਰਦ ਵੰਡਾਏ, ਹੋ ਫੋਟੋ ਲਾ ਸੀਨੇ ਨਾਲ ਰੋਂਦੀਆਂ ਜਿਨ੍ਹਾਂ ਲਾਲ ਗਵਾਏ, ਫੋਟੋ ਲਾ ਸੀਨੇ ਨਾਲ ਰੋਂਦੀਆਂ ਜਿਨ੍ਹਾਂ ਲਾਲ ਗਵਾਏ, ਚਿੱਟੀਆਂ ਚੁੰਨੀਆਂ ਨੈਣੀ ਹੰਝੂ। ਉਹ ਪਿਕਚਰ ਇੱਕ ਰੋਂਦੀ ਹੋਈ, ਸਿਸਕਦੀ ਹੋਈ, ਬਿਲਕਦੀ ਹੋਈ ਮਾਂ ਜਿਹਦੇ ਮਣਾ ਮੂੰਹੀ ਦਰਦ ਮੂੰਹ 'ਤੇ ਹੈ, ਚਿੱਟੀ ਚੁੰਨੀ ਉਹਦੇ ਸਿਰ 'ਤੇ ਹੈ। ਉਹ ਮੰਜ਼ਰ ਕਿਸੇ ਆਪਣੇ ਨੂੰ ਜ਼ਿਹਨ 'ਚ ਰੱਖ ਕੇ ਫਿਰ ਸੋਚੋ ਵੀ ਜੇ ਕਿਤੇ ਮੈਂ ਚਲ ਗਿਆ ਹੁੰਦਾ, ਜਾਂ ਮੈਂ ਚਲ ਗਈ ਹੁੰਦੀ, ਜਾਂ ਮੇਰੇ ਨਾਲ ਵਾਪਰਿਆ ਹੁੰਦਾ। ਉਹ ਮੰਜ਼ਰ ਸੋਚ ਕੇ ਕਿ ਮੈਂ ਚਲ ਗਿਆ, ਮੈਂ ਕਿਤੇ ਸੁਰਗਾਂ 'ਚੋਂ ਕਿਤੋਂ ਦੂਰੋਂ ਦੇਖ ਰਿਹਾ ਮੇਰੀ ਮਾਂ ਮੇਰੀ ਭੈਣ ਨੂੰ ਕਿਸੇ ਨੂੰ ਵਿਲਕਦੀ ਹੋਈ, ਰੋਂਦੀ ਹੋਈ, ਮੈਨੂੰ ਬੇਕਿਰਕੀ ਨਾਲ ਕਿਸੇ ਨੇ ਬਿਨਾਂ ਕਸੂਰ ਤੋਂ, ਬਿਨਾਂ ਮੇਰੇ ਹੱਥ 'ਚ ਹਥਿਆਰ ਹੋਣ ਤੋਂ ਮੈਨੂੰ ਦੱਸਿਆ ਵੀ ਨਹੀਂ ਯਾਰ, ਮੇਰੇ ਗਲ 'ਚ ਟੈਰ ਪਾ ਕੇ ਮੈਨੂੰ ਫੂਕਤਾ, ਮੇਰਾ ਕੋਈ ਆਪਣਾ ਮੇਰੇ ਲਈ ਰੋ ਰਿਹਾ। ਉਹ ਸੋਚਿਓ, ਕਿਉਂਕਿ ਅਸੀਂ ਜਦੋਂ ਕਿਸੇ ਦੀ ਮਰਗਤ 'ਤੇ ਜਾਂਦੇ ਹਾਂ, ਅਸੀਂ ਇਸ ਲਈ ਤਾਂ ਰੋਂਦੇ ਹਾਂ ਵੀ ਚਲੋ ਕਿਸੇ ਦਾ ਜੀਅ ਵਿਛੜ ਗਿਆ, ਮਨ ਭਰਦਾ, ਹੈ ਨਾ। ਪਰ ਜ਼ਿਆਦਾ ਫਿਕਰ ਸਾਨੂੰ ਆਪਣੀ ਹੁੰਦੀ ਹੈ ਵੀ ਇੱਕ ਦਿਨ ਜਿੱਦਣ ਮੈਂ ਤੁਰ ਗਿਆ, ਉੱਦਣ ਮੇਰੇ ਵਾਲੇ ਕਿੱਦਾਂ ਰੋਣਗੇ। ਕਿਉਂਕਿ ਜਦੋਂ ਕਿਸੇ ਦੀ ਮਾਂ, ਕਿਸੇ ਦੀ ਉਹ ਭੈਣ, ਕਿਸੇ ਦੇ ਬਜ਼ੁਰਗ, ਕਿਸੇ ਬੱਚੇ ਦੇ, ਬਜ਼ੁਰਗ ਦੇ, ਕਿਸੇ ਦੇ ਵੀ ਚਲੇ ਜਾਣ 'ਤੇ ਜਦੋਂ ਉਹ ਕੋਸੇ ਕੋਸੇ ਹੰਝੂ ਸਿੱਟ ਕੇ ਰੋਂਦੇ ਆ, ਉਦੋਂ ਵੀ ਸਾਨੂੰ ਆਪਣੀ ਫਿਕਰ ਪਈ ਹੁੰਦੀ ਹੈ ਥੋੜ੍ਹੀ ਜਿਹੀ। ਜਦੋਂ ਉਹਦੇ ਰੱਖਦੇ ਆ ਉਹਨੂੰ ਚਿਤਾ 'ਤੇ, ਅਤੇ ਫਿਰ ਉਹਦੇ ਕਹਿੰਦੇ ਜੀ ਆ ਰੱਖਿਓ ਜੀ, ਆ ਇਹਦੇ ਛਾਤੀ 'ਤੇ ਰੱਖੀ ਵੱਡੀ ਸਾਰੀ ਲੱਕੜ, ਅਤੇ ਇੱਕ ਪਾਸੇ ਜਿਹਦਾ ਮਰਿਆ ਹੁੰਦਾ ਵਿਚਾਰਾ ਅੱਗ ਲਾਉਣ ਨੂੰ ਤਿਆਰ ਹੁੰਦਾ ਅਤੇ ਰੋ ਰਿਹਾ ਹੁੰਦਾ, ਹੈ ਨਾ। ਅਤੇ ਬਾਕੀ ਸਾਰੇ ਆਪਣੇ ਕੋਈ ਪਿੱਛੇ ਜੇ ਖੜੇ ਹੁੰਦੇ ਆ ਵੀ ਚੱਲ ਯਾਰ ਉਹ ਲੱਕੜੀ ਜੀ ਦੇਣਗੇ ਅਤੇ ਉਹ ਸਿੱਟਣੀ ਆ ਆਪਾਂ ਨੇ, ਅਤੇ ਆਪਾਂ ਫਿਰ ਜਾ ਕੇ ਫਿਲਮ ਦੇਖਣੀ ਹੈ, ਫਿਰ ਆਪਾਂ ਨੇ ਕੰਮ ਕਰਨਾ। ਆਪਣੇ ਆਪ 'ਤੇ ਲੈ ਕੇ ਸੋਚੋ, ਹਰ ਧਰਮ, ਹਰ ਜਾਤ, ਹਰ ਵਰਗ ਦਾ ਬੰਦਾ ਜਿਹੜਾ ਜਿਹਦੇ ਰਗਾਂ 'ਚ ਖੂਨ ਚੱਲਦਾ, ਜਿਹੜਾ ਜ਼ਮੀਰ ਰੱਖਦਾ, ਜਿਹੜਾ ਜਿਉਂਦਾ ਆ ਅਸਲ 'ਚ, ਜਿਹਦੇ ਜਜ਼ਬਾਤ ਨੇ, ਉਹ ਉਹਨਾਂ ਹੀ ਮਾਵਾਂ ਲਈ ਗੀਤ ਹੈ, ਉਹਨਾਂ ਹੀ ਸਾਡੀਆਂ ਆਪਣਿਆਂ ਲਈ। ਚਿੱਟੀਆਂ ਚੁੰਨੀਆਂ ਨੈਣੀ ਹੰਝੂ, ਕੋਈ ਜਾ ਕੇ ਦਰਦ ਵੰਡਾਏ, ਫੋਟੋ ਲਾ ਸੀਨੇ ਨਾਲ ਰੋਂਦੀਆਂ ਜਿਨ੍ਹਾਂ ਲਾਲ ਗਵਾਏ, ਕਈ ਘਰਾਂ ਦੇ ਜੜਾਂ ਤੋਂ ਵੈਰੀਆਂ ਲੋਕੋ ਬੋੜ ਸੁਕਾ ਤੇ, ਕਈ ਕਰੀ ਤੇ ਬੇਪਤ ਔਰਤਾਂ ਛੱਡੀਆਂ ਮਰਦ ਮੁਕਾ ਤੇ, ਹਾਏ ਵਸਦੇ ਘਰ ਵਿੱਚ ਪਲਾਂ ਦੇ, ਉਹ ਵਸਦੇ ਘਰ ਵਿੱਚ ਪਲਾਂ ਦੇ ਖੰਡਰ ਸ਼ਮਸ਼ਾਨ ਬਣਾਏ, ਚਿੱਟੀਆਂ ਚੁੰਨੀਆਂ ਨੈਣੀ ਹੰਝੂ। ਗੁਰੂ ਤੇਗ ਬਹਾਦਰ ਦੀ ਸ਼ਹੀਦੀ ਭੁੱਲ ਗਏ ਲਾਸਾਨੀ, ਕੀ ਭਗਤ ਤੇ ਊਧਮ ਸਿੰਘ ਦੀ ਬਿਰਥਾ ਗਈ ਕੁਰਬਾਨੀ, ਹਾਏ ਦਿੱਲੀਏ ਤੇਰੇ ਤਖਤ ਲਈ, ਹਾਓ ਦਿੱਲੀਏ ਤੇਰੇ ਤਖਤ ਲਈ ਸਿੱਖ ਸੂਰਮਿਆਂ ਧੜ ਕਟਵਾਏ, ਹੱਸ ਹੱਸ ਧੜ ਕਟਵਾਏ। ਚਿੱਟੀਆਂ ਚੁੰਨੀਆਂ ਨੈਣੀ ਹੰਝੂ, ਕੋਈ ਜਾ ਕੇ ਦਰਦ ਵੰਡਾਏ, ਫੋਟੋ ਲਾ ਸੀਨੇ ਨਾਲ ਰੋਂਦੀਆਂ ਜਿਨ੍ਹਾਂ ਲਾਲ, ਉਹ ਜਿਨ੍ਹਾਂ ਧੀ ਪੁੱਤ ਗਵਾਏ, ਤਿੰਨ ਦਹਾਕੇ ਬੀਤ ਗਏ ਇਨਸਾਫ ਨਹੀਂ ਦਿਸਦਾ, ਹੋ ਤਾਈਓ ਜੱਸੀ ਦੀ ਕਲਮ ਚੋਂ ਤੇਜ਼ਾਬ ਹੈ ਰਿਸਦਾ, ਤਿੰਨ ਦਹਾਕੇ ਬੀਤ ਗਏ ਇਨਸਾਫ ਨਹੀਂ ਦਿਸਦਾ, ਤਾਈਓ ਜੱਸੀ ਦੀ ਸੋਚ ਚੋਂ ਤੇਜ਼ਾਬ ਹੈ ਰਿਸਦਾ,
ਹਾਏ ਰੱਬਾ ਇਹਨਾਂ ਸਰਕਾਰਾਂ ਨੂੰ, ਹਾਏ ਰੱਬਾ ਇਹਨਾਂ ਪੋਲੀਟੀਕਲ ਪਾਰਟੀਆਂ ਨੂੰ, ਜ਼ਮੀਰ ਦੇ ਇੱਜ਼ਤਾਂ ਦੇ ਅਣਖ ਦੇ ਅਰਥ ਕਿਹੜਾ ਸਮਝਾਏ। ਫੋਟੋ ਲਾ ਸੀਨੇ ਨਾਲ ਰੋਂਦੀਆਂ ਜਿਨ੍ਹਾਂ ਲਾਲ ਗਵਾਏ, ਫੋਟੋ ਲਾ ਸੀਨੇ ਨਾਲ ਰੋਂਦੀਆਂ ਹੋ ਜਿਨ੍ਹਾਂ ਲਾਲ ਗਵਾਏ, ਜਿਨ੍ਹਾਂ ਧੀ ਪੁੱਤ ਗਵਾਏ। ਹਾਏ ਦੇਖੋ ਅਸੀਂ ਗੱਲ ਕਰਦੇ ਹਾਂ 1984 ਦੇ ਇਨਸਾਫ ਦੀ, ਕਤਲੇਆਮ ਦੇ ਇਨਸਾਫ ਦੀ, ਸਿੱਖ ਕੌਮ ਨਾਲ ਉਹ ਇੰਡੀਆ ਵਿੱਚ, ਉਸ ਮੇਰੇ ਦੇਸ਼ ਵਿੱਚ, ਮੇਰੇ ਦੇਸ਼ ਵਾਸੀਆਂ ਵੱਲੋਂ, ਮੇਰੇ ਹੀ ਦੇਸ਼ ਵਾਸੀਆਂ ਦੇ ਕੀਤੇ ਹੋਏ ਕਤਲੇਆਮ ਦੀ, ਕਿੱਥੇ? ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ। ਜਦੋਂ ਇੱਕ ਦੇਸ਼ ਦੀ ਰਾਜਧਾਨੀ, ਕੈਪੀਟਲ ਆਫ ਇੰਡੀਆ, ਜਿੱਥੇ ਪਾਰਲੀਮੈਂਟ ਆਫ ਇੰਡੀਆ ਆ, ਜਿੱਥੋਂ ਬੈਠ ਕੇ ਸਾਰੇ ਦੇਸ਼ ਦਾ ਮੁਕੱਦਰ ਤੈਅ ਹੁੰਦਾ, ਨੀਤੀਆਂ ਬਣਦੀਆਂ ਨੇ, ਜਿੱਥੇ ਮਿਲਟਰੀ ਏਰੀਆ, ਕੰਟੋਨਮੈਂਟ ਏਰੀਆ ਸਾਡੇ ਦੇਸ਼ ਦਾ ਹੈ, ਉੱਥੇ ਮਿਲਟਰੀ ਵੀ ਹੈ, ਅੱਜ ਵੀ ਹੈ, ਸਦੀਆਂ ਤੋਂ ਹੈ। ਉਸ ਦਿੱਲੀ ਰਾਜਧਾਨੀ ਦੇ ਵਿੱਚ ਇੰਡੀਅਨ ਨਾਗਰਿਕ, ਜਿਨ੍ਹਾਂ ਨੂੰ, ਜਿਹੜੇ ਸਿੱਖ ਕੌਮ ਦੇ ਹੈ, ਉਹਨਾਂ ਨੂੰ ਇੰਡੀਅਨਸ ਹੀ ਮਾਰ ਦਿੰਦੇ ਹੈ। ਉੱਥੇ ਹੀ ਪ੍ਰਾਈਮ ਮਿਨਿਸਟਰ ਹੁੰਦੇ ਹੈ, ਉੱਥੇ ਹੀ ਹੋਮ ਮਿਨਿਸਟਰ ਹੁੰਦੇ ਹੈ, ਉੱਥੇ ਹੀ ਡਿਫੈਂਸ ਮਿਨਿਸਟਰ ਹੁੰਦੇ ਹੈ, ਉੱਥੇ ਹੀ ਜਿਹੜੇ ਕੋਈ ਲੱਲੇ ਭੱਬੇ ਮਿਨਿਸਟਰ ਹੁੰਦੇ, ਸਾਰੇ ਦਿੱਲੀ 'ਚ ਹੁੰਦੇ ਹੈ। ਉੱਥੇ ਹੀ ਸਭ ਤੋਂ ਜ਼ਿਆਦਾ ਜਹਾਜ਼ ਉਤਰਦੇ ਹੈ, ਸਾਰੇ NRI, ਟੂਰਿਸਟ, ਟੂਰਿਜ਼ਮ, ਵੀ ਹੈਵ ਟੂ ਗਰੋ ਦ ਟੂਰਿਜ਼ਮ ਆਫ ਇੰਡੀਆ, ਉੱਥੇ ਹੀ ਉਤਰਦੇ ਸਾਰੇ ਜਹਾਜ਼ ਉਸ ਰਾਜਧਾਨੀ ਵਿੱਚ। ਜਦੋਂ ਕਿਤੇ ਲੜਾਈ ਹੁੰਦੀ ਹੈ, ਬੰਦਾ ਕਹਿੰਦਾ ਜੀ ਉਹਨਾਂ ਦੀ ਰਾਜਧਾਨੀ ਤੱਕ ਪਹੁੰਚਾਂਗੇ, ਕਿਸੇ ਵੀ ਆਂਢੀ ਗੁਆਂਢੀ ਦੇਸ਼ ਦੀ ਰਾਜਧਾਨੀ ਤੱਕ ਜਾਣ ਦੀ ਹੁੰਦੀ ਵੀ ਉਹਦੀ ਰਾਜਧਾਨੀ ਤੱਕ ਪਹੁੰਚਾਂਗੇ। ਪਰ ਉਸੇ ਰਾਜਧਾਨੀ ਦੇ ਵਿੱਚ ਸਾਨੂੰ ਕਿਸੇ ਪਾਕਿਸਤਾਨੀ ਨੇ ਨਹੀਂ, ਸਾਨੂੰ ਕਿਸੇ ਚੀਨੀ ਨੇ ਨਹੀਂ ਮਾਰਿਆ, ਸਾਨੂੰ ਕਿਸੇ ਦੂਜੇ ਦੇਸ਼ ਦੇ ਕਸਾਬ ਨੇ ਵਿਉਂਤ ਲਾ ਕੇ, ਸਕੀਮ ਲਾ ਕੇ ਨਹੀਂ ਮਾਰਿਆ, ਸਾਨੂੰ ਆਪਣੇ ਹੀ ਦੇਸ਼ ਦੇ ਲੋਕਾਂ ਨੇ ਮਾਰਤਾ ਯਾਰ। ਕਿਹਨੇ? ਜਦੋਂ ਤੁਹਾਡਾ ਆਪਣਾ ਰਾਸ਼ਟਰਪਤੀ, ਦਾ ਫਸਟ ਸਿਟੀਜ਼ਨ ਆਫ ਇੰਡੀਆ ਵਾਸ ਮਿਸਟਰ ਗਿਆਨੀ ਜ਼ੈਲ ਸਿੰਘ, ਹੀ ਵਾਸ ਅ ਸਿੱਖ, ਉਹ ਵੀ ਦਿੱਲੀ 'ਚ। ਐਂਡ ਇੱਕ ਸਿੱਖ ਰਾਸ਼ਟਰਪਤੀ ਆਪਣੀ ਕੌਮ ਦੇ ਨਾਲਦਿਆਂ ਨੂੰ ਨਹੀਂ ਬਚਾ ਪਾਇਆ। ਵਾਟ ਅ ਟ੍ਰੈਜਡੀ। ਐਂਡ ਵੀ ਥਿੰਕ ਕਿ ਅਸੀਂ ਬੁਲੇਟ ਟ੍ਰੇਨ ਬਣਾਉਣੀ ਹੈ, ਅਸੀਂ ਐਂ ਕਰਨਾ, ਅਸੀਂ ਉਹ ਕਰਨਾ। ਦਿਸ ਸ਼ੋਜ਼ ਦਾ ਕੈਰੈਕਟਰ, ਦਿਸ ਸ਼ੋਜ਼ ਆਰ ਲੀਡਰਸ ਕੈਰੈਕਟਰ, ਟੂ ਹੋਮ ਵੀ ਚੂਜ਼ ਐਂਡ ਟੂ ਹੋਮ ਵੀ ਸੈਂਡ ਟੂ ਦਾ ਪਾਰਲੀਮੈਂਟ। ਇਹ ਸਾਡਾ ਕਰੈਕਟਰ ਹੈ। ਉਸ ਕਤਲੇਆਮ ਤੋਂ ਬਾਅਦ ਤੁਹਾਨੂੰ ਦੁੱਖ ਹੋਏਗਾ ਕਿ 75% ਵੋਟ ਤੋਂ ਵੱਧ ਪੂਰੇ ਇੰਡੀਆ ਵਿੱਚ, ਇੰਕਲੂਡਿੰਗ BJP, ਇੰਕਲੂਡਿੰਗ RSS, ਇੰਕਲੂਡਿੰਗ ਐਵਰੀਬਡੀ, ਉਸ ਕਤਲੇਆਮ, ਐਡੀ ਸ਼ਰਮਨਾਕ ਘਟਨਾ ਤੋਂ ਬਾਅਦ ਪੂਰੇ ਇੰਡੀਆ ਦੇ ਵਿੱਚ 75% ਤੋਂ ਜ਼ਿਆਦਾ ਵੋਟਾਂ ਪੈਂਦੀਆਂ ਨੇ ਉਸ ਪਾਰਟੀ ਨੂੰ ਜਿਹਨੇ ਕਤਲੇਆਮ, ਜਿਹਦੀ ਸ਼ਹਿ 'ਚ, ਜਿਹਦੀ ਛਤਰਛਾਇਆ 'ਚ ਇਹ ਕਤਲੇਆਮ ਹੋਇਆ, ਉਸੇ ਪਾਰਟੀ ਨੂੰ ਵੋਟਾਂ। ਕਮਾਲ ਹੈ ਯਾਰ, ਤਗਮੇ ਲੱਗ ਗਏ ਬਈ। ਔਰ ਉਹ ਕੌਮ ਜਿਹਦੇ ਲਈ ਅਬੂ ਕਲਾਮ ਆਜ਼ਾਦ ਸਾਡੇ ਦੇਸ਼ ਦੇ ਪਹਿਲੇ ਐਜੂਕੇਸ਼ਨ ਮਿਨਿਸਟਰ ਹੋਏ ਆ, ਆਈ ਸਪੋਜ਼, ਐਂਡ ਹੀ ਰੋਟ ਇਨ ਹਿਸ ਬੁੱਕ ਕਿਸ ਅਬੂ ਕਲਾਮ ਆਜ਼ਾਦ ਸਿੱਖ ਕੌਮ ਦੇ ਨਹੀਂ, ਉਹਨਾਂ ਨੇ ਕਿਹਾ ਸੀਗਾ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਿੱਖ ਕੌਮ ਦੀਆਂ ਕੁਰਬਾਨੀਆਂ 80% ਤੋਂ ਜ਼ਿਆਦਾ, ਚਾਹੇ ਬੰਦੇ ਫਾਹੇ ਲਾਏ ਗਏ, ਫਾਂਸੀ ਲੱਗੀ ਜਿਨ੍ਹਾਂ ਨੂੰ, ਸਭ ਤੋਂ ਜ਼ਿਆਦਾ ਸਿੱਖ ਕੌਮ, ਸਭ ਤੋਂ ਜ਼ਿਆਦਾ ਕਾਲੇ ਪਾਣੀ ਭੇਜਣ ਵਾਲੇ ਸਿੱਖ ਕੌਮ ਦੇ ਬੰਦੇ। ਯੂ ਵਿਲ ਬੀ ਸਰਪ੍ਰਾਈਜ਼ ਟੂ ਨੋ ਕਿ World War I ਅਤੇ World War II ਦੇ ਵਿੱਚ ਸਭ ਤੋਂ ਜ਼ਿਆਦਾ ਸਿੱਖ ਫੌਜੀ ਸ਼ਹੀਦ। ਅਸੀਂ ਗੋਰਿਆਂ ਵੱਲੋਂ ਵੀ ਲੜੇ ਹਾਂ ਜਦੋਂ ਅਸੀਂ ਆਜ਼ਾਦ ਨਹੀਂ ਸੀ, ਸ਼ਹੀਦੀਆਂ। ਪਰ ਇੱਕ ਗੱਲ ਹੈ, ਇੰਗਲੈਂਡ ਦੇ ਵਿੱਚ ਸਾਨੂੰ ਬੜਾ ਸਤਿਕਾਰ ਦਿੱਤਾ ਜਾਂਦਾ ਫੋਰ ਦੋਜ਼
ਸ਼ਹੀਦੀਸ ਸੈਕਰੀਫਾਈਸਿਸ। ਉਹ ਕਹਿੰਦੇ ਨਹੀਂ ਯਾਰ ਵੀ ਇਹ ਬੰਦਿਆਂ ਨੇ ਵਰਲਡ ਵਾਰ ਵਨ ਵਰਲਡ ਵਾਰ ਟੂ ਦੇ ਵਿੱਚ ਵਰਲਡ ਵਾਰ ਟੂ ਸਪੈਸ਼ਲੀ ਸਿੱਖ ਕੌਮ ਨੇ ਅੱਗੇ ਵੱਧ ਕੇ ਸਭ ਤੋਂ ਜ਼ਿਆਦਾ ਸਿਰ ਦਿੱਤੇ ਨੇ, ਉੱਥੇ ਸਨਮਾਨ ਹੈ। ਇਹ ਵੀ ਤੁਹਾਨੂੰ ਹੈਰਾਨੀ ਹੋਏਗੀ, ਤੇਜ਼ਾਬ 1984 ਗਾਣਾ ਸੁਣ ਲਿਓ ਬਾਈ ਜੀ, 17 ਮਿੰਟ ਦਾ ਗਾਣਾ ਦੁਬਾਰਾ ਸੁਣ ਲਿਓ, ਉੱਚੇ ਸਪੀਕਰ ਲਾ ਕੇ ਸੁਣ ਲਿਓ। ਇਹ ਥੋੜ੍ਹਾ ਜਿਹਾ ਨਾ ਡੀ ਜੇ ਵਾਲੇ ਗਾਣਿਆਂ 'ਚੋਂ ਬਾਹਰ ਨਿਕਲ ਕੇ ਉਹ ਵੀ ਗਾਇਓ, ਨੱਚੋ, ਮਦਹੋਸ਼ ਰਹੋ, ਮਸਤ ਰਹੋ। ਇੱਕ ਵਾਰੀ ਈਅਰਫੋਨ ਲਾ ਕੇ ਤੇਜ਼ਾਬ 1984 ਸੁਣੋ। ਇੱਥੇ ਦੁੱਖ ਚਾਹੀਦਾ, 84 ਦਾ ਇਨਸਾਫ ਹੈ। 1984 ਕਤਲੇਆਮ ਦਾ ਸਿੱਖਾਂ ਨੂੰ ਇਨਸਾਫ ਚਾਹੀਦਾ ਹੋਣਾ ਚਾਹੀਦਾ, ਵੈਰੀ ਗੁੱਡ, ਇਨਸਾਫ ਚਾਹੀਦਾ, ਕਿਤੇ ਹੋਰ ਤਾਂ ਕੀ ਜਾਣਾ ਯਾਰ। ਮੈਂ ਕੱਲ੍ਹ ਵਿਊ ਚੈੱਕ ਕੀਤੇ, ਕੋਈ 17,000 ਹੋਣੇ ਜਦੋਂ ਮੈਂ ਚੈੱਕ ਕੀਤੇ ਆ ਕੱਲ੍ਹ ਦੇ ਵੀਡੀਓ ਦੇ, 17,000 ਬੰਦਾ ਦੇਖ ਗਿਆ। ਉਹ ਬੰਦੇ ਕਹਿੰਦੇ ਵੀ ਬੱਦਾ ਬੱਲੇ ਜੱਸੀ, ਤੇਰੇ ਯਾਰ ਗਾਣਿਆਂ ਨੂੰ ਤੇਰੇ ਗੱਲ ਨੂੰ ਲੋਕ 17,000 ਦੇਖ ਗਏ। ਮੈਂ ਕਿਹਾ ਜਦੋਂ ਕੋਈ ਮਰਦਾ ਨਾ, ਜਦੋਂ ਐਕਸੀਡੈਂਟ ਹੁੰਦਾ, ਬੰਦਾ ਜਨਾਨੀ ਬੱਚਾ ਤੜਪ ਰਿਹਾ ਹੁੰਦਾ ਸੜਕ ਤੇ, ਗਾਲ ਨਿਕਲਦੀ ਹੈ, ਕਿੰਨੇ ਲੋਕ ਦੇਖਦੇ ਆ, ਚੱਕਦਾ ਕੌਣ ਹੈ, ਮੈਟਰ ਹੀ ਕਰਦਾ। ਦੇਖਣ ਵਾਲੇ ਤਮਾਸ਼ਬੀਨ ਬਹੁਤ ਨੇ, ਚੱਕਦਾ ਕੌਣ ਹੈ, ਉਹਨੂੰ ਹਸਪਤਾਲ ਲੈ ਕੇ ਕੌਣ ਜਾਂਦਾ, ਦੈਟ ਮੈਟਰਸ। ਇਹ ਅਸੀਂ ਤਮਾਸ਼ਬੀਨਾਂ ਦੀ ਭੀੜ ਹੈ। ਕਹਿੰਦੇ ਨਾ ਤੈਨੂੰ ਗੁੱਸਾ ਬਣਾਉਂਦਾ ਜੱਸੀ, ਤੂੰ ਜਜ਼ਬਾਤੀ ਹੈ, ਕਿਹਦੇ ਵਾਸਤੇ, ਤੁਹਾਡੇ ਲੋਕਾਂ ਵਾਸਤੇ ਕਿ ਯਾਰ ਕੀ ਅਸੀਂ ਇੰਨੇ ਡਿੱਗ ਗਏ, ਸਾਡੇ ਜ਼ਮੀਰ ਸੂੜੀ ਤੇ ਡਿੱਗਿਆ ਹੋਇਆ। ਸਾਡੀ ਇਨਸਾਨੀਅਤ ਮਰ ਗਈ, ਉਹ ਭੀੜ ਯਾਰ ਕਿਸੇ ਦਾ ਇਕੱਲਾ ਇਕੱਲਾ ਬ੍ਰੈਡ ਵਿਨਰ ਹੋ ਸਕਦਾ, ਉਹ ਬੰਦਾ ਜਿਹਨੂੰ ਅਸੀਂ ਭੀੜ ਬਣ ਕੇ ਦੇਖ ਕੇ ਲੰਘ ਜਾਂਦੇ, ਰੋਣਾ ਨਹੀਂ ਦੱਸੀ, ਰੋਣ ਵਾਲੇ ਬੰਦੇ ਕਮਜ਼ੋਰ ਹੋ ਗਏ। ਸਾਡਾ ਸਿਸਟਮ ਨਹੀਂ ਬਦਲਦਾ, ਸਾਨੂੰ ਇਨਸਾਫ ਨਹੀਂ ਮਿਲਦਾ, ਸਾਡੇ ਲੋਕ ਵਧੀਆ ਨਹੀਂ ਹੈਗੇ, ਲੋਕੀ ਯਾਰ ਵੋਟਾਂ ਵੇਚ ਦਿੰਦੇ ਹੈ, ਲੋਕੀ ਐਂ ਕਰ ਦਿੰਦੇ ਆ ਗਾਲਾਂ, ਉਹ ਤੁਸੀਂ ਮੈਂ ਕੌਣ ਹੈ, ਹੂ ਆਰ ਵੀ, ਅਸੀਂ ਸਭ ਤੋਂ ਬੜੇ ਕੁੱਤੇ ਬੰਦੇ ਹੈ, ਦੇਖਦੇ ਹੈ ਪਰ ਮਹਿਸੂਸ ਨਹੀਂ ਕਰਦੇ, ਜਦ ਤੱਕ ਸਿਰ ਤੇ ਨਹੀਂ ਪੈਂਦੀ। ਵਾਈ ਇਜ਼ ਇਟ ਸੋ, ਕਿਉਂ ਆਪਣੇ ਰਾਮ ਅੱਲਾ ਵਾਹਿਗੁਰੂ ਨੂੰ ਧੋਖਾ ਦੇਣ ਲੱਗੇ ਹੋ ਇਹ ਯਾਰ, ਜੁੱਤੀਆਂ ਖਾਣ ਦੀ ਆਦਤ ਹੈ ਤਾਂ ਖਾਓ, ਪਹਿਣੀਆਂ ਚਾਹੀਦੀਆਂ ਨੇ, ਯੂ ਡਿਜ਼ਰਵ ਦੈਟ। ਜੇ ਤੁਸੀਂ ਇੱਕ ਚੰਗੀ ਚੀਜ਼ ਦੇਖ ਕੇ ਸ਼ੇਅਰ ਕਰਨ ਤੋਂ ਵੀ ਡਰਦੇ ਹੋ ਨਾ, ਜਿਹਦੇ 'ਚ ਤੁਹਾਨੂੰ ਲੱਗਦਾ ਵੀ ਗੱਲ ਤਾਂ ਠੀਕ ਹੈ ਪਰ ਜੇ ਮੈਂ ਸ਼ੇਅਰ ਕੀਤੀ, ਮੇਰੇ ਫਰੈਂਡ ਕਾਂਗਰਸੀ ਵੀ ਹੈ, ਮੇਰੇ ਫਰੈਂਡ ਅਕਾਲੀ ਵੀ ਹੈ, ਮੇਰੇ ਫਰੈਂਡ ਫਲਾਣੇ, ਮੇਰੇ ਹਿੰਦੂ ਵੀ ਹੈ, ਤੁਹਾਨੂੰ ਜੇ ਫਿਕਰ ਹੀ ਇਹਨਾਂ ਚੀਜ਼ਾਂ ਦੀ ਪੈ ਜਾਂਦੀ ਹੈ, ਜੇ ਤੁਹਾਡੇ 'ਚ ਐਡਾ ਦਮ ਨਹੀਂ ਆਉਂਦਾ ਕਿ ਚੰਗੀ ਚੀਜ਼ ਕਿਸੇ ਦੀ ਵੀ ਹੋਵੇ ਯਾਰ, ਜੇ ਤੁਸੀਂ ਸ਼ੇਅਰ ਹੀ ਨਹੀਂ ਕਰ ਸਕਦੇ। ਮੈਂ ਤਾਂ ਬੋਲੂੰਗਾ ਨਾ, ਮੈਂ ਮਹਿਸੂਸ ਕਰੂੰਗਾ,
ਜੇ ਮੇਰੇ ਸਾਹਮਣੇ ਕਿਤੇ ਹੋਇਆ ਧੱਕਾ ਮੈਂ ਬੋਲੂੰਗਾ, ਬੋਲਿਆ ਸੀ, ਬੋਲਦਾ ਹਾਂ। ਇਹ ਸ਼ਾਇਦ ਇਹ ਰੱਬ ਨੇ ਅੰਦਰ ਜਿਹੜਾ ਇੰਜਣ ਦਿੱਤਾ, ਜਦੋਂ ਤੱਕ ਇਹ ਜ਼ਮੀਰ ਨਹੀਂ ਮਰਦਾ ਉਦੋਂ ਤੱਕ ਤਾਂ ਬੋਲੂੰਗਾ, ਇੱਦਾਂ ਹੀ ਬੋਲੂੰਗਾ। ਕਈ ਕਹਿੰਦੇ ਨੁਕਸਾਨ ਹੋ ਗਿਆ ਤੇਰਾ ਪੋਲੀਟੀਕਲ, ਨਹੀਂ ਤਾਂ MLA ਹੁੰਦਾ। ਉਹ ਜਿਹੜੇ ਬਣਾਤੇ ਉਹਨਾਂ ਨੇ ਕਿਹੜੇ ਗੁਲ ਖਿਲਾਤੇ? ਆਈ ਡੋਂਟ ਵਾਂਟ ਟੂ ਡਾਈਵਰਟ ਫਰੋਮ ਦਾ ਟੋਪਿਕ, ਲੈਟਸ ਕਮ ਟੂ ਦਾ ਟੋਪਿਕ। ਮੇਰੀਆਂ ਜਿਹੜੀਆਂ ਪੈਂਦੀਆਂ ਨੇ ਨਾ, ਭਿਉਂ ਕੇ ਪੈਂਦੀਆਂ ਨੇ, ਜਦ ਤੱਕ ਅਸੀਂ ਇੱਕ ਦੂਜੇ ਨੂੰ ਨਹੀਂ ਸਮਝਾਂਗੇ, ਇੱਕ ਦੂਜੇ ਦਾ ਹੱਥ ਨਹੀਂ ਫੜਾਂਗੇ, ਇੱਕ ਦੂਜੇ ਦੀ ਸੋਚ ਦਾ ਹੱਥ ਨਹੀਂ ਫੜਾਂਗੇ, ਜਦੋਂ ਤੱਕ ਇੱਕ ਦੂਜੇ ਲਈ ਨਹੀਂ ਖੜਾਂਗੇ, ਤਾਂ ਭੁੱਲ ਜਾਓ ਕਿ ਕੋਈ ਲੀਡਰ ਤੁਹਾਡੇ ਲਈ ਖੜੇਗਾ, ਤੇ ਵੇਚ ਕੇ ਖਾ ਜਾਣਗੇ ਸਾਲੇ ਤੁਹਾਨੂੰ, ਖਾ ਰਹੇ ਨੇ ਵੱਢ ਵੱਢ ਕੇ। ਜਿਹਦੀ ਦੋ ਕੁ ਲੀਡਰਾਂ ਨਾਲ ਦੋ ਕੁ ਦਿਨ ਬਣਦੀ ਹੈ, ਗਰੰਟੀ ਦੇ ਦਿਓ ਕਿ ਤੁਹਾਡੇ ਜਵਾਕਾਂ ਦੇ ਜਵਾਕਾਂ ਦੀ ਵੀ ਬਣੂਗੀ। ਅੱਜ ਤਾਂ ਲੱਗਦਾ ਮੇਰੀ ਤਾਂ ਫਲਾਣੇ ਨਾਲ ਸਿੱਧੀ ਹੈ, ਫਲਾਣਾ ਆਪਣੀ ਹਰ ਗੱਲ ਮੰਨਦਾ, ਫਲਾਣੇ ਥਾਣੇਦਾਰ ਹੈ ਉਹਦੇ ਨਾਲ ਆਪਣੀ ਸਿੱਧੀ ਹੈ, ਜਿਹਨੂੰ ਤੁਸੀਂ ਕੁੱਤਾ ਬਣਾ ਦਿੱਤਾ, ਹੱਡੀਆਂ ਪਾਉਣ ਦੀ ਆਦਤ ਪਾ ਦਿੱਤੀ, ਗਰੰਟੀ ਦੇ ਦਿਓ ਕੋਈ ਕਿ ਤੁਹਾਡੇ ਅਗਲੇ ਜਵਾਕਾਂ ਦੀ ਵੀ ਉੱਦਾਂ ਹੀ ਬਣੇਗੀ। ਜਿਹੜਾ ਸਿਸਟਮ ਜਿੱਦਾਂ ਦਾ ਬਣਾ ਜਾਓਗੇ ਤੁਹਾਡੇ ਹੀ ਪੈਣਗੀਆਂ, ਡਟ ਡਟ ਕੇ ਪੈਣਗੀਆਂ, ਜੇ ਤੁਹਾਡੇ ਨਹੀਂ ਪਈਆਂ ਅਗਲਿਆਂ ਦੇ ਪੈਣਗੀਆਂ। ਸਦਾ ਨਹੀਂ, ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ, ਸਦਾ ਨਹੀਂ ਰਹਿਣੀਆਂ। ਜੇ ਅੱਜ ਅੰਬ ਬੀਜੋਗੇ ਤੁਸੀਂ ਭੁਗਤ ਵੀ ਜਾਓਗੇ ਦੁਨੀਆਂ ਤੋਂ, ਤਾਂ ਤੁਹਾਡੇ ਜਵਾਕ ਖਾਣਗੇ, ਪਰ ਜੇ ਅੱਜ ਕਿੱਕਰਾਂ ਬੀਜੋਗੇ, ਯਾਦ ਰੱਖਿਓ ਜੇ ਅੱਜ ਕਿੱਕਰ ਨਾਲ ਥੋੜ੍ਹੀ ਜਿਹੀ ਬਣਦੀ ਹੈ ਨਾ, ਉਹ ਕਿੱਕਰ ਨੇ ਕੰਡੇ ਦੇ ਕੇ ਜਾਣੇ ਆ। ਚਲੋ, ਸਾਨੂੰ ਇਨਸਾਫ਼ ਨਹੀਂ ਮਿਲਦਾ ਜੀ, ਸਾਨੂੰ ਇਨਸਾਫ਼ ਨਹੀਂ ਮਿਲਦਾ। ਮੈਂ ਕੱਲ੍ਹ ਕੀ ਗੱਲ ਕਰਦਾ, ਮੈਂ ਕੀ ਕਹਿ ਰਿਹਾ ਕਿ ਮੇਰੀ ਫਿਲਮ ਹਿੱਟ ਕਰਾ ਦਿਓ ਦੋਸਤੋ, ਸਾਥੀਓ, ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਜੱਸੀ ਜਸਰਾਜ। ਉਹ ਮੇਰੀ ਫਲਾਣੀ ਫਿਲਮ ਆ ਰਹੀ ਹੈ ਜੀ, ਇਹਨੂੰ ਸ਼ੇਅਰ ਕਰ ਦਿਓ, ਹਿੱਟ ਕਰ ਦਿਓ, ਲੱਭ ਜੂ ਦੋਸਤੋ। ਉਹ ਮੇਰੀ ਆ ਰਹੀ ਹੈ ਨਾ, ਮੇਰਾ ਗੀਤ ਆ ਰਿਹਾ, ਹਿੱਟ ਕਰਾ ਦਿਓ ਮੇਰੇ ਸਤਿਕਾਰਯੋਗ ਪਿਆਰੇ ਦੋਸਤੋ, ਪੈਸੇ ਮੈਂ ਕਮਾਊਂਗਾ, ਨੋਟ ਤੁਹਾਡੇ ਵਿਆਹਾਂ ਤੇ ਸ਼ੋ ਮੈਂ ਲੈ ਕੇ ਜਾਊਂਗਾ, ਲੱਖਾਂ ਰੁਪਏ ਲੈ ਕੇ ਜਾਊਂਗਾ ਤੁਹਾਡੇ ਕੋਲੋਂ, ਮੇਰੀ ਫਿਲਮ ਹਿੱਟ ਕਰਾ ਦਿਓ। ਮੈਂ ਇਹ ਕਹਿ ਰਿਹਾ ਤੁਹਾਨੂੰ, ਆਪਣੇ ਲਈ ਕਹਿ ਰਿਹਾ, ਆਈ ਐਮ ਟਾਕਿੰਗ ਅਬਾਊਟ ਦਾ ਹਿਊਮੈਨਿਟੀ ਐਂਡ ਦਾ ਫਿਊਚਰ ਆਫ ਮਾਈ ਕੰਟਰੀ, ਆਈ ਐਮ ਟਾਕਿੰਗ ਅਬਾਊਟ ਦਾ ਫਿਊਚਰ ਆਫ ਯੂ, ਫਿਊਚਰ ਆਫ ਮਾਈ ਚਿਲਡਰਨ, ਫਿਊਚਰ ਆਫ ਯੋਰ ਚਿਲਡਰਨ, ਆਈ ਐਮ ਟਾਕਿੰਗ ਅਬਾਊਟ ਦੈਟ। ਇਫ ਯੂ ਵਾਂਟ ਕਿ ਇੰਡੀਆ ਬਚੇ, ਇੱਦਾਂ ਦਾ ਦੁਬਾਰਾ ਕਤਲੇਆਮ ਨਾ ਹੋਵੇ ਕਿਸੇ ਕੌਮ ਨਾਲ ਨਾ ਹੋਵੇ, ਤਾਂ ਬਾਈ ਜੀ ਇਹ ਜਿਹੜੇ ਤੁਹਾਡੇ ਉੱਤੇ ਜਥੇਦਾਰ ਲਾਏ ਨੇ, ਜੇ ਤੁਸੀਂ ਅੱਗੇ ਸੁਨੇਹਾ ਨਹੀਂ ਪਹੁੰਚਾਓਗੇ, ਜੇ ਤੁਸੀਂ ਉਹਨਾਂ ਨੂੰ ਨਹੀਂ ਪੁੱਛੋਗੇ ਕਿ ਅਰਦਾਸ ਚ ਪਾਉਣ ਦੇ ਵਿੱਚ ਕੀ ਅਤਕਥਨੀ ਹੈ, ਜਿਹੜੇ ਗੁਰਧਾਮਾਂ ਗੁਰਦੁਆਰਿਆਂ ਨੂੰ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੇ ਦਰਸ਼ਨ ਦੀਦਾਰ ਦੀ ਕਿਰਪਾਲਤਾ ਕਰਨੀ ਅਰਦਾਸ ਵਿੱਚ ਹੈ। ਜੇ ਇਹ ਅਸੀਂ ਅਰਦਾਸ ਚ ਐਡ ਕਰ ਸਕਦੇ ਹਾਂ ਕਿ ਸਾਡੇ ਤੋਂ ਵਿਛੜ ਗਏ ਗੁਰੂ ਘਰ, ਸਾਨੂੰ ਉਹਨਾਂ ਦੇ ਦਰਸ਼ਨ ਦੀਦਾਰ ਦੀ ਕਿਰਪਾਲਤਾ ਕਰੋ, ਜੇ ਇਹ ਅਰਦਾਸ ਵਿੱਚ ਹੈ ਤਾਂ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਮਜੀਠੀਆ, ਹਰਸਿਮਰਤ ਕੌਰ ਬਾਦਲ ਸਿਰ ਤੇ ਚੁੰਨੀ ਲੈ ਕੇ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਗਏ ਗੁਰਦੁਆਰੇ ਜਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਕੇ ਆ ਗਏ, ਉਹ ਜਦ ਤੱਕ ਅੰਦਰ ਦਾ ਇੱਥੇ ਦਾ ਰੱਬ ਨਹੀਂ ਜਗਾਓਗੇ ਬਾਹਰ ਵਾਲੇ ਨੇ ਕੁਛ ਨਹੀਂ ਦੇਣਾ। ਕੈਪਟਨ ਅਮਰਿੰਦਰ ਸਿੰਘ ਗੁਟਕੇ ਦੀ ਸੌਂ, ਫਲਾਣਾ ਜੀ ਅਸੀਂ ਚੱਲੇ ਹਾਂ ਦਰਬਾਰ ਸਾਹਿਬ, ਸਾਡੀ ਪਾਰਟੀ ਦੀ ਸ਼ੁਭ ਹੋ ਜਾਵੇ, ਫਲਾਣਾ ਹੋ ਜਾਵੇ, ਐਂ ਹੋ ਜਾਵੇ, ਉਹ ਨਾਟਕ ਨਾ ਕਰੋ। ਇਹਨਾਂ ਨੇ ਤੁਹਾਨੂੰ ਲੀਡਰਾਂ ਨੇ ਵੇਚ ਕੇ ਖਾਧਾ ਤੇ ਖਾ ਜਾਣਾ ਤੇ ਖਾ ਰਹੇ ਨੇ। ਜੇ ਇਨਸਾਫ ਚਾਹੀਦਾ, ਯਾਦ ਰੱਖਿਓ ਫੂਲਕਾ ਸਾਹਿਬ ਤੱਕ ਵੀ ਦੁਬਾਰਾ ਪਹੁੰਚਾ ਦਿਓ ਕਿ ਐਂ ਕਹਿੰਦਾ ਉਹ, ਕਿਉਂ ਨਹੀਂ ਅਰਦਾਸ ਚ ਅਸੀਂ ਐਡ ਕਰ ਸਕਦੇ? ਹਰ ਸਾਲ ਅਸੀਂ 6 ਜੂਨ 1984 ਸਾਡਾ ਦਰਬਾਰ ਸਾਹਿਬ ਢਾਤਾ ਜੀ, ਉੱਥੇ ਜੀ ਅਸੀਂ ਬੜਾ ਸਮਾਗਮ ਰੱਖਿਆ ਜੀ, ਸੋਗ ਸਮਾਗਮ ਰੱਖਿਆ। ਤੁਹਾਡੇ ਅੰਦਰ ਦਾ ਦਰਬਾਰ ਸਾਹਿਬ ਜਦੋਂ ਕਾਇਮ ਹੈ, ਉਹ ਅਸੀਂ ਗਾਂ ਵਾਸਤੇ ਕਿਸੇ ਨੂੰ ਦੁਬਾਰਾ ਨਹੀਂ ਢਾਉਣ ਦੇਵਾਂਗੇ। ਇੱਥੇ ਇੱਥੇ ਲੈ ਕੇ ਆਓ ਪਰਮਾਤਮਾ, ਇੱਥੇ ਲੈ ਕੇ ਆਓ ਪਰਮਾਤਮਾ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਇੱਥੇ ਹੈ ਰੱਬ, ਇੱਥੇ ਅੰਦਰ ਮੈਂ ਹਾਂ ਰੱਬ, ਤੁਸੀਂ ਹੋ ਰੱਬ,
ਜੇ ਮਹਿਸੂਸ ਕਰਦਾ ਜੇ ਰੱਬ ਬਾਅਦ ਚ ਆਊਗਾ ਜੇ ਕੋਈ ਕਿਤੇ ਜ਼ਰੂਰਤਮੰਦ ਹੈ ਵਿਚਾਰਾ ਬਿਲ ਕਰਿਆ ਤੁਹਾਡਾ ਗੁਆਂਢੀ ਉਹਦੇ ਕੋਲ ਦੁੱਧ ਨਹੀਂ ਹੈ ਇੱਕ ਵਿਚਾਰੀ ਗਰੀਬੜੀ ਹੈ ਉਹਦੇ ਥਣਾਂ 'ਚ ਦੁੱਧ ਨਹੀਂ ਆਉਂਦਾ ਯਾਰ ਉਹ ਆਪਣੇ ਬੱਚੇ ਨੂੰ ਦੁੱਧ ਨਹੀਂ ਪਿਲਾ ਰਹੀ ਜੇ ਤੁਸੀਂ ਉਹਨੂੰ ਰੋਟੀ ਦੇ ਦੋਗੇ ਉਹਦਾ ਦੁੱਧ ਬਣੂਗਾ ਉਹਦਾ ਦੁੱਧ ਬਣੂਗਾ ਆਪਣੇ ਬੱਚੇ ਨੂੰ ਪਿਲਾ ਦੂਗੀ ਰੱਬ ਤਾਂ ਤੁਸੀਂ ਹੋ ਕਿਹਨੂੰ ਲੱਭਦੇ ਹੋ ਯਾਰ ਆਹੀ ਗੱਲਾਂ ਜੇ ਮੈਂ ਕਿਤੇ ਐਡਾ ਦਾੜਾ ਰੱਖ ਕੇ ਚਿੱਟੀ ਪੱਗ ਬੰਨ ਕੇ ਚਿੱਟਾ ਚੋਲਾ ਪਾ ਕੇ ਬਾਬਾ ਜੱਸੀ ਜਸਰਾਜ ਇੱਥੇ ਫਲਾਣੀ ਜਗ੍ਹਾ ਆ ਰਹੇ ਟਰਾਲੀਆਂ ਭਰ ਕੇ ਪਹੁੰਚ ਜਾਓ ਤੁਹਾਡੇ ਵਰਗੇ ਨੇ ਕਹਿਣਾ ਬਾ ਜੀ ਬਾਬਾ ਜੀ ਨੂੰ ਸੁਣ ਕੇ ਆਏ ਹੈ ਬਹੁਤ ਵਧੀਆ ਬਚਨ ਕਰਦੇ ਆ ਬਾਬਾ ਜੀ ਬਹੁਤ ਵਧੀਆ ਪੋਲੀਓ ਲੋਕੋ ਐ ਨਹੀਂ ਹੁੰਦਾ ਬਾਬੇ ਤਾਂ ਅਸੀਂ ਹੋਈਆਂ ਸਾਰੇ ਤੁਸੀਂ ਵੀ ਬਾਬੇ ਮੈਂ ਵੀ ਬਾਬਾ ਜੇ ਦਿਖਣ ਲੱਗ ਗਿਆ ਕਿਸੇ ਦਾ ਦਰਦ ਮਹਿਸੂਸ ਹੋਣ ਲੱਗ ਪਿਆ ਤਾਂ ਬਾਬੇ ਹੈ ਨਹੀਂ ਤਾਂ ਕੋਈ ਫਾਇਦਾ ਨਹੀਂ ਰੂਪ ਰੂਪ ਦੇ ਵਿੱਚ ਬਾਬਾ ਨਹੀਂ ਹੈ ਇਹ ਮੈਂ ਅੰਦਰੋਂ ਜੇ ਤੁਹਾਨੂੰ ਮੇਰਾ ਚਿਹਰਾ ਇਹ ਅੱਖਾਂ 'ਚੋਂ ਨੀਰ ਵਗਦਾ ਨਾ ਅੰਦਰੋਂ ਯਾਰ ਮੈਂ ਤਾਂ ਇੰਨਾ ਸੰਪੰਨ ਹੈ ਕਿ ਛਾਤੀ ਚੌੜੀ ਹੈ ਯਾਰ ਦਰਦ ਤਾਂ ਤੁਹਾਡਾ ਆ ਕਿ ਯਾਦ ਕਰਨਾ ਜਿਹੜੇ ਚਰਖੜੀਆਂ 'ਤੇ ਚੜ੍ਹੇ ਜਿਹਨਾਂ ਬੰਦ ਬੰਦ ਕਟਾਏ ਉਹਨਾਂ ਦੇ ਬੋਲੋ ਜੀ ਚੇਤੇ ਕਰਕੇ ਵਾਹਿਗੁਰੂ ਹਾਂ ਚੇਤੇ ਕਰੋ ਵਾਹਿਗੁਰੂ ਬਸ ਕੰਮ ਖਤਮ ਨਿਬੜ ਗਿਆ ਹੋ ਗਈ ਅਰਦਾਸ ਸਾਥੀਓ ਨਾਟਕ ਯਾਰ ਨਾ ਕਰੀਏ ਕੋਈ ਫਾਇਦਾ ਨਹੀਂ ਆ ਮੈਨੂੰ ਹਾਲੇ ਵਿੱਚ ਨੂੰ ਇੱਕ ਕਮੈਂਟ ਜਿਹਾ ਪੜਿਆ ਕਹਿੰਦਾ ਐਕਟਿੰਗ ਕਰਦਾ ਮੈਂ ਕੋਈ ਗੱਲ ਨਹੀਂ ਵੀਰੇ ਜਿੱਦਣ ਤੇਰੇ ਬੀਤੂਗੀ ਨਾ ਇੱਥੇ ਤੇਰੇ ਵਰਗੇ ਬਹੁਤ ਸੀ ਜਿਹੜੇ ਉਦੋਂ ਮਾੜਾ ਕਹਿੰਦੇ ਸੀ ਜੱਸੀ ਨੂੰ ਬਾਅਦ 'ਚ ਮਾਫੀਆਂ ਮੰਗ ਕੇ ਗਏ ਨੇ ਮੈਨੂੰ ਫਰਕ ਤਾਂ ਨਹੀਂ ਪਿਆ ਮੈਂ ਤਾਂ ਉਹੀ ਹੈ ਮੈਨੂੰ ਨਹੀਂ ਫਰਕ ਪਿਆ ਐਕਟਿੰਗ ਕਰਦਾ ਤੂੰ ਐਕਟਿੰਗ ਸੋਚ ਲਈ ਵੀਰੇ ਇੱਕ ਵਾਰੀ ਜਦੋਂ ਰੱਬ ਨਾ ਕਰੇ ਕਦੀ ਵਾਪਰ ਗਿਆ ਫਿਰ ਪਤਾ ਲੱਗੂ ਵੀ ਐਕਟਿੰਗ ਕਰਦਾ ਸੀ ਤੇਰੇ ਵਰਗੇ ਪੈਰੀ ਪੈ ਪੈ ਮਾਫੀਆਂ ਮੰਗ ਕੇ ਜਾਂਦੇ ਨੇ ਜਦੋਂ ਟੱਕਰ ਜਾਂਦੇ ਆ ਕਿ ਬਾਈ ਤੈਨੂੰ ਗਾਲ ਕੱਢੀ ਸੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਫਿਰ ਭੋਲਿਆ ਆਦਮੀ ਜਿਉਂਦਾ ਵਸਦਾ ਰਹਿ ਸੋ ਸਾਥੀਓ ਜੇ ਅਸੀਂ ਸੱਚਮੁੱਚ ਇਨਸਾਫ ਚਾਹੁੰਦੇ ਹਾਂ ਜੇ ਚਾਹੁੰਦੇ ਹਾਂ ਇਹ ਜੋ ਹੋ ਗਿਆ ਮਾੜਾ ਹੋਇਆ ਪਰਮਾਤਮਾ ਕਰੇ ਜਿਹੜੇ ਦੋਸ਼ੀ ਨੇ ਉਹ ਟੰਗੇ ਜਾਣ ਤਾਂ ਅਰਦਾਸ ਦੇ ਵਿੱਚ ਅੰਕਿਤ ਕਰਵਾ ਦਿਓ ਕਿ ਹੇ ਅਕਾਲ ਪੁਰਖ ਵਾਹਿਗੁਰੂ 1984 ਕਤਲੇਆਮ ਦਾ ਸਿੱਖ ਕੌਮ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿਓ ਕਿਸੇ ਬੇਕਸੂਰ ਨੂੰ ਸਜ਼ਾ ਨਾ ਹੋਵੇ ਅਤੇ ਕੋਈ ਕਸੂਰਵਾਰ ਬਖਸ਼ਿਆ ਨਾ ਜਾਵੇ ਸਮੂਹ ਸਾਧ ਸੰਗਤ ਦੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਜੋਦੜੀ ਹੈ ਸਿੱਖ ਕੌਮ ਨੂੰ ਚੜ੍ਹਦੀ ਕਲਾ ਬਖਸ਼ਿਓ ਕਿ ਅਸੀਂ ਇਨਸਾਫ ਲੈ ਸਕੀਏ ਇਨਸਾਫ ਨਾ ਕਰਨ ਵਿੱਚ ਅਤੇ ਨਾ ਦਬਾਉਣ ਦੇ ਵਿੱਚ ਸਾਡੀ ਕੌਮ ਵੱਲੋਂ ਵੀ ਜੇ ਕਿਸੇ ਤੋਂ ਕਮੀ ਪੇਸ਼ੀ ਰਹਿ ਗਈ ਹੈ ਕੋਈ ਨਾ ਬਖਸ਼ਿਓ ਅਤੇ ਤਿੰਨ ਜੈਕਾਰੇ ਲਾ ਦਿਓ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਜੇ ਯਾਰ ਤੁਹਾਡੀ ਮੇਰੀ ਅਰਦਾਸ ਮੰਨੀ ਜਾਂਦੀ ਜਾਂ ਤਾਂ ਇਹ ਇੱਕ ਚੀਜ਼ ਹੈ ਵੀ ਜਾਂ ਤਾਂ ਮੰਨੋ ਵੀ ਰੱਬ ਹੈ ਅਤੇ ਉਹ ਸੁਣਦਾ ਕਿਸੇ ਦੀ ਲੇਟ ਕਿਸੇ ਦੀ ਪਹਿਲਾਂ ਉਹ ਸੁਣਦਾ ਜ਼ਰੂਰ ਹੈ ਇੱਕ ਜਿਹੜੀ ਆਪਾਂ ਕਹਿੰਦੇ ਹਾਂ ਕਿ ਵਟ ਯੂ ਸੋ ਸੋ ਸ਼ੈਲ ਯੂ ਰੀਪ ਜੋ ਤੁਸੀਂ ਬੀਜੋਗੇ ਉਹੀ ਤੁਸੀਂ ਵੱਢੋਗੇ ਸਿੰਪਲ ਜਿਹੀਆਂ ਗੱਲਾਂ ਨੇ ਮੈਂ ਜ਼ਿਆਦਾ ਨਹੀਂ ਪੜ੍ਹਿਆ ਹੋਇਆ ਤਾਂ ਜੋ ਜਿਹਨੇ ਉਹ ਪਾਪ ਬੀਜਿਆ ਉਹਨੂੰ ਵੱਢਣਾ ਪੈਣਾ ਤਾਂ ਜੇ ਉਹਨੂੰ ਵੱਢਣਾ ਪੈਣਾ ਜੇ ਅਸੀਂ ਅਰਦਾਸ ਕਰਾਂਗੇ ਜੇ ਉਹ ਪਰਮਾਤਮਾ ਅੱਗੇ ਜੇ ਇੱਕ ਬੱਚਾ ਤੁਸੀਂ ਸੋਚੋ ਚੋਕਲੇਟ ਮੰਗਦਾ ਥੋਤੋਂ ਤੁਸੀਂ ਕਹਿੰਦੇ ਚੁੱਪ ਕਰੇ
ਅੱਜ ਨਹੀਂ ਹੈਗੇ ਪੈਸੇ, ਕੱਲ੍ਹ ਵੀ ਖਤ ਕੱਲ੍ਹ ਵੀ ਲੈ ਕੇ ਦਿੱਤੀ ਸੀ ਤੈਨੂੰ। ਉਹ ਫਿਰ ਰਾਤ ਨੂੰ ਫਿਰ ਸੌਣ ਲੱਗਿਆ ਵੀ ਕਹਿੰਦਾ ਪਾਪਾ ਚੋਕਲੇਟ, ਸਵੇਰੇ ਉੱਠਣ ਲੱਗਿਆ ਫਿਰ ਕਹਿੰਦਾ ਪਾਪਾ ਚੋਕਲੇਟ, ਜਾਂ ਕੋਈ ਟੋਏ ਮੰਗਦਾ ਜਾਂ ਕੋਈ ਵੀ ਚੀਜ਼ ਮੰਗਦਾ। ਜੇ ਉਹ ਬਾਰ ਬਾਰ ਮੰਗੀ ਜਾਂਦਾ ਨਾ, ਮਾਂ ਬਾਪਾ ਕਹਿੰਦਾ ਕਾਹ ਫੜ ਯਾਰ ਤੂੰ ਲੈ ਲਾ। ਉਸ ਬੱਚੇ ਵਾਸਤੇ ਉਹਦੇ ਮਾਂ ਬਾਪ ਰੱਬ ਹੁੰਦੇ ਨੇ, ਉਹਦੇ ਦਾਦਾ ਦਾਦੀ ਰੱਬ ਹੁੰਦੇ ਨੇ। ਉਹਨੂੰ ਨਹੀਂ ਪਤਾ ਕੌਣ ਰਾਮ ਅੱਲਾ ਵਾਹਿਗੁਰੂ, ਉਹਨੂੰ ਨਹੀਂ ਪਤਾ ਹੁੰਦਾ, ਉਹਨੂੰ ਸਿਰਫ ਇੱਕ ਹੁੰਦਾ ਚੋਕਲੇਟ, ਬਸ ਚੋਕਲੇਟ ਤੱਕ ਉਹਦੀ ਲੋੜ ਹੈ। ਪਰ ਜਿਹੜਾ ਉਹਨੂੰ ਪਿਆਰ ਕਰਦਾ ਉਹਦੇ ਉਹ ਇਮੋਸ਼ਨਲ ਅੱਤਿਆਚਾਰ ਵੀ ਕਰਕੇ ਲੈ ਲੈਂਦਾ, ਜਿੱਦ ਕਰਕੇ ਵੀ ਲੈ ਲੈਂਦਾ, ਰੋਹ ਪਿੱਟ ਕੇ ਲਿੱਟ ਕੇ ਲੈ ਲੈਂਦਾ ਉਹ। ਜੇ ਉਹ ਬੱਚਾ ਉਹਨੂੰ ਰੱਬ ਸਮਝ ਕੇ ਉਹ ਤੋਂ ਲੈ ਲੈਂਦਾ ਆਪਣੇ ਨੀਅਰ ਐਂਡ ਡੀਅਰ ਵਨ ਤੋਂ, ਡੈਡ ਤੋਂ, ਮੋਮ ਤੋਂ। ਜੇ ਅਸੀਂ ਬੱਚੇ ਸਾਡਾ ਪਿਤਾ ਜਿਹਨੂੰ ਅਸੀਂ ਕਹਿੰਦੇ ਹਾਂ ਏਕ ਪਿਤਾ ਏਕਸ ਕੇ ਹਮ ਬਾਰਿਕ, ਤਾਂ ਅਸੀਂ ਜੇ ਮਿਲ ਕੇ ਅਰਦਾਸ ਕਰਾਂਗੇ ਯਾਰ, ਸਾਡਾ ਪਿਤਾ ਮਨਾ ਕਰ ਦੂਗਾ, ਜਾਂ ਅਸੀਂ ਛੋਟੇ ਪੈ ਜਾਂਗੇ ਵੀ ਅਸੀਂ ਪਿਤਾ ਤੋਂ ਮੰਗ ਲਿਆ। ਉਹ ਰਾਹ ਵੀ ਦੱਸੂਗਾ, ਕੋਈ ਕਹਿੰਦੇ ਐਂ ਕਰ ਦਾਂਗੇ, ਚੱਕ ਦਾਂਗੇ, ਸਿੱਖ ਨਹੀਂ ਬਾਈ ਇੱਦਾਂ ਨਹੀਂ, ਅਸੀਂ ਤਾਂ ਐਂ ਕਰ ਦਿੰਦੇ, ਕੋਈ ਗੱਲ ਨਹੀਂ, ਉਹ ਵੀ ਰਾਹ ਬਣਾ ਦੂ। ਉਹ ਅਰਦਾਸ ਤਾਂ ਕਰੋ ਪਰ ਰੋਜ਼ ਕਰੋ। ਜੇ ਬੱਚੇ ਨੂੰ ਰੋਜ਼ ਬਾਰ ਬਾਰ ਕਹਿਣ ਨਾਲ ਅਸੀਂ ਉਹਦੀ ਗੱਲ ਮੰਨ ਜਾਂਦੇ, ਜਾ ਯਾਰ ਫਿਲਮ ਦੇਖਣੀ, ਚੱਲ ਦਿਖਾ ਲਈ ਯਾਰ ਇਹਨੂੰ, ਲਾਸਟ ਵੀਕ ਯਾਰ ਬੇਟੇ ਬਿਜ਼ੀ ਸੀ ਮੈਂ, ਉਹ ਰਹੂਗਾ ਫਿਰ ਪਿੱਟੂ, ਫਿਰ ਤੁਸੀਂ ਉਹਨੂੰ ਇੱਕ ਦਿਨ ਫਿਲਮ ਦਿਖਾ ਲਿਆ ਉਹਨੂੰ। ਜੇ ਅਸੀਂ ਆਪਣੇ ਬੱਚੇ ਦੀ ਮੰਨ ਜਾਂਦੇ ਕਿਉਂਕਿ ਸਾਡੀ ਜੇਬ 'ਚ ਪੈਸੇ ਹੁੰਦੇ, ਅਸੀਂ ਉਹਦੇ ਲਈ ਰੱਬ ਹੁੰਦੇ ਹਾਂ, ਤਾਂ ਯਾਰ ਜੇ ਅਸੀਂ ਸਾਡੇ ਸਾਰਿਆਂ ਦਾ ਪਿਤਾ ਏਕ ਪਿਤਾ ਏਕਸ ਕੇ ਹਮ ਬਾਰਿਕ, ਤਾਂ ਅਸੀਂ ਉਹਦੇ ਅੱਗੇ ਅਰਦਾਸ ਕਿਉਂ ਨਹੀਂ ਕਰ ਸਕਦੇ? ਜੇ ਕੌਮ ਦਾ ਕੰਮ ਪੈਂਡਿੰਗ ਹੈ, ਇੱਕ ਕੌਮ, ਸਿੱਖ ਕੌਮ, ਬਹਾਦਰ ਕੌਮ, ਮਨਜੀਤ ਸਿੰਘ ਜੀ ਕੇ ਸਿੱਖ ਕੌਮ ਲਈ ਖੜੇ ਹੈ, ਸਿਰ ਲਵਾ ਦਾਂਗੇ, ਬਾਦਲ ਵੀ ਕਹਿੰਦਾ ਵੱਡਾ ਬਾਦਲ ਕੁਰਬਾਨੀ ਦੇਣ ਨੂੰ, ਸ਼ਹੀਦੀ ਦੇਣ ਨੂੰ ਤਿਆਰ, ਸੁਖਬੀਰ ਬਾਦਲ ਵੀ ਕਹਿੰਦਾ ਵੀ ਉਹ ਕੋਈ ਵੀ ਕੁਰਬਾਨੀ ਪਈ ਤਾਂ ਕਰਨੀ ਕਰ ਦਾਂਗੇ, ਆਮ ਆਦਮੀ ਪਾਰਟੀ ਵਾਲੇ ਵੀ ਕਹਿੰਦੇ ਕੁਰਬਾਨੀ ਕਰ ਦਾਂਗੇ, ਉਹ ਦੂਜੇ ਵੀ ਕਹਿੰਦੇ ਕਾਂਗਰਸ ਵਾਲੇ ਜੀ ਕੁਰਬਾਨੀ ਕਰ ਦਾਂਗੇ, ਕੁਰਬਾਨੀ ਅੱਛਾ ਤੁਸੀਂ ਕਰੋਗੇ, ਗੁੱਡ, ਤੁਸੀਂ ਬਿੱਲੀ ਦੇ ਗਲ ਘੰਟੀ ਬੰਦ ਹੋ। ਅਕਾਲੀਆਂ ਨੂੰ ਟੂਲ ਮਿਲਿਆ ਕਾਂਗਰਸ ਨੂੰ ਨਿੰਦਣ ਦਾ, 84 ਕਰਤੀ ਜੀ ਬੰਦੇ ਮਾਰਤੇ, ਸਾਡੇ ਸਿੱਖ ਮਾਰਤੇ ਜੀ, ਵੀ ਭੈਣਾਂ ਦੀਆਂ ਇੱਜ਼ਤਾਂ ਲੁੱਟ ਲਈਆਂ, ਜਦੋਂ ਉਹੀ ਵਿਧਵਾਵਾਂ ਵਿਡੋ ਕਲੋਨੀ ਤੋਂ ਇਕੱਠੀਆਂ ਕਰਦੇ ਨੇ ਇਹ। ਮੈਂ ਦੱਸਦਾ ਮੈਂ ਸੱਚ ਹੈ, ਮੈਂ ਮਿਲਿਆ ਹੋਇਆ ਸਾਰਿਆਂ ਨੂੰ ਬਾਈ, ਉਹ ਜਿਹੜੇ ਵਿਡੋ ਕਲੋਨੀ 'ਚ ਰਹਿੰਦੇ ਕਾਫੀ ਲੋਕ ਨੇ ਵਿਚਾਰੇ, ਜਿਹੜੇ ਅੱਜ ਵੀ ਦਰਦ ਨਹੀਂ ਭੁੱਲੇ, ਜਿਹੜੇ ਰੋਂਦੇ ਹੈ, ਉਹਨਾਂ ਨੂੰ ਇਕੱਠੀਆਂ ਕਰਦੇ ਨੇ ਬੱਸਾਂ 'ਚ, ਉਹ ਕਹਿੰਦੇ ਤੁਹਾਨੂੰ ਇੰਨੀ ਇੰਨੀ ਦਿਹਾੜੀ ਦੇਵਾਂਗੇ, ਉੱਥੇ ਜਾ ਕੇ ਤੁਹਾਨੂੰ ਹੋਰ ਕੰਪਨਸੇਸ਼ਨ ਮਿਲਣੀ ਹੈ, ਲਿਆ ਕੇ ਜੰਤਰ ਮੰਤਰ 'ਤੇ ਦਿੱਲੀ 'ਚ, ਉਹਨਾਂ ਨੂੰ ਉਹਨਾਂ ਦਾ ਹੀ ਦਰਦ ਲੀਡਰ ਦੱਸਣ ਲੱਗ ਪੈਂਦੇ ਹੈ, ਉਹਨਾਂ ਨੂੰ ਜਿਨ੍ਹਾਂ 'ਤੇ ਬੀਤੀ ਹੈ ਉਹਨਾਂ ਨੂੰ ਉਹਨਾਂ ਦਾ ਦਰਦ ਸਾਡੇ ਲੀਡਰ ਦੱਸਣ ਲੱਗ ਪੈਂਦੇ, ਤੁਹਾਡੇ ਨਾਲ ਆਹ ਹੋਇਆ, ਤੁਹਾਡੇ ਨਾਲ ਉਹ ਹੋਇਆ, ਤੁਹਾਡੀ ਇੱਜ਼ਤਾਂ ਲੁੱਟ ਲਈਆਂ। ਉਹ ਵਿਚਾਰੇ ਫਿਰ ਯਾਦ ਕਰਦੇ, ਹਾਂ ਯਾਰ ਮੇਰੀ ਛੋਟੀ ਭੈਣ ਸੀ, ਉਹ ਵਿਚਾਰੀ 15 ਸਾਲ ਦੀ ਸੀ ਯਾਰ, ਉਹਨੇ ਐਂ ਕਰਕੇ ਹੋਇਆ, ਫਿਰ ਉਹ ਯਾਰ ਮੇਰਾ ਬਜ਼ੁਰਗ ਸੀ, ਉਹ ਰਕਾਬਗੰਜ ਗੁਰਦੁਆਰੇ ਅੱਗੇ ਯਾਰ ਮੇਰੇ ਦਾਦਾ ਜੀ ਸੀ, ਉਹ ਮੇਰਾ ਯਾਰ ਫਲਾਣਾ ਸੀ। ਉਹਨਾਂ ਨੂੰ ਉਹਨਾਂ ਦਾ ਦਰਦ ਦੱਸ ਕੇ, ਉਹਨਾਂ ਨੂੰ ਰੋਣਾ ਕਰਕੇ, ਨਾਲ ਉਹਨਾਂ ਨੂੰ ਲੋਲੀਪੋਪ ਦਿੰਦੇ ਆ, ਤੁਹਾਨੂੰ ਪੈਸੇ ਵੀ ਦੇਣੇ ਆ ਦਿਹਾੜੀ, ਅਤੇ ਨਾਲ ਤੁਹਾਨੂੰ ਸਰਕਾਰ ਨੇ ਕੰਪਨਸੇਸ਼ਨ ਦੇਣਾ। ਉਹ ਵਿਚਾਰੇ ਜਿਹੜੇ ਨਵੇਂ ਨੇ ਉਹ ਕਹਿੰਦੇ ਚੱਲ ਯਾਰ ਦੋ ਪੈਸੇ ਮਿਲ ਜਾਣਗੇ, ਪਰ ਉਹਨਾਂ ਨੂੰ ਦਰਦ ਦੱਸ ਕੇ, ਰੁਆ ਕੇ ਫਿਰ ਉਹਨਾਂ ਨੂੰ ਪੈਸੇ ਵੀ ਦੇ ਦੇਣੇ, ਇਹਦਾ ਮਤਲਬ ਜਾਓ ਤੁਸੀਂ, ਅਸੀਂ ਰੋਟੀਆਂ ਸੇਕ ਲਈਆਂ ਤੁਹਾਡੇ ਦਰਦ 'ਤੇ। ਇੱਕ ਬੰਦਾ ਕਹਿੰਦਾ ਬੀਜੇਪੀ ਕਾਂਗਰਸ ਐਕਸਪੋਜ਼ਡ, ਉਹੀ ਕਾਂਗਰਸ ਦੀ ਸਰਕਾਰ ਆ ਹੁਣ ਪੰਜਾਬ 'ਚ। ਬਾਈ ਸਰਕਾਰਾਂ ਤਾਂ ਬਦਲੀ ਜਾਣੀਆਂ ਨੇ, ਕਦੀ ਕਿਸੇ ਦੀ ਆ ਗਈ ਕਿ ਤੁਹਾਨੂੰ ਇਨਸਾਫ਼ ਨਹੀਂ ਦੇਣਾ ਕਿਸੇ ਨੇ, ਸਾਥੀ ਹੋ ਜਦ ਤੱਕ ਅਸੀਂ ਇਨਸਾਫ਼ ਨਹੀਂ ਦਿੰਦੇ ਉਦੋਂ ਤੱਕ ਕਿਸੇ ਨੇ ਇਨਸਾਫ਼ ਨਹੀਂ ਦੇਣਾ, ਇਨਸਾਫ਼ ਆਪਾਂ ਦੇਣਾ ਹੈ। ਜੇ ਕੋਈ ਕਿਸਾਨਾਂ ਨੇ ਮੁੱਲ ਵਧਾਉਣਾ ਹੁੰਦਾ ਉਹ ਜਾਂਦੇ ਨੇ ਰੇਲ ਪਟੜੀਆਂ ਜਾਮ ਕਰਦੇ ਨੇ, ਤਾਂ ਸਰਕਾਰਾਂ ਨੂੰ ਲੱਗਦਾ ਯਾਰ ਅਸਤ ਵਿਅਸਤ ਹੋ ਗਈ ਸਾਰੀ, ਵੀ ਯਾਰ ਵੀ ਆਹ ਤਾਂ ਕਰਨਾ ਪੈਣਾ। ਜੱਟਾਂ ਦਾ ਅੰਦੋਲਨ ਹੋ ਗਿਆ ਹਰਿਆਣੇ 'ਚ, ਠੀਕ ਹੈ ਜੀ ਸਾਨੂੰ ਕੰਪਨਸੇਸ਼ਨ ਚਾਹੀਦੀ ਹੈ, ਸਾਨੂੰ ਆਹ ਚਾਹੀਦਾ, ਰੈਜ਼ਰਵੇਸ਼ਨ ਚਾਹੀਦੀ ਹੈ। ਹਰ ਜੇ ਇੱਕ ਜਸਟੀਫਾਈਡ ਕੰਮ ਲਈ ਉਸੇ ਲਈ ਬਾਰ ਬਾਰ ਕਮੇਟੀਆਂ ਬਣੀ ਜਾਣਗੀਆਂ, ਚੱਲੀ ਜਾਊਗਾ, ਟੂਲ ਮਿਲਿਆ ਰਹੂਗਾ ਪੋਲੀਟੀਕਲ ਪਾਰਟੀਜ਼ ਨੂੰ, ਕੋਈ ਕਹੂਗਾ ਇਹਨੇ ਆਹ ਕਰਤਾ, ਹੁਣ ਮੈਂ ਉਹਨਾਂ ਬਰਗਾੜੀ 'ਤੇ। ਅਕਾਲੀਆਂ ਨੂੰ ਮਿਲ ਗਿਆ ਜੀ ਆਹ ਦੇਖੋ ਜੀ ਨਵਜੋਤ ਸਿੰਘ ਸਿੱਧੂ ਦੇ ਉੱਥੇ ਟ੍ਰੇਨ ਦੇ ਵਿੱਚ ਇੰਨੇ ਬੰਦੇ ਮਰ ਗਏ ਜੀ, ਇਹਦੀ ਗਲਤੀ ਹੈ, ਮਿਸਿਸ ਨਵਜੋਤ ਕੌਰ ਸਿੱਧੂ ਦੀ ਗਲਤੀ ਹੈ, ਨਵਜੋਤ ਸਿੰਘ ਸਿੱਧੂ ਦੀ ਗਲਤੀ ਹੈ, ਠੀਕ ਹੈ ਰੋਟੀਆਂ ਸੇਕੋ, ਠੀਕ ਹੈ ਜਿਹਦੇ ਮਰ ਗਿਆ ਮਰਾ ਗਿਆ, ਤੁਹਾਨੂੰ ਕੀ ਫਰਕ ਪੈਂਦਾ। ਲਾਈਕ ਬਰਗਾੜੀ ਦੇ ਵਿੱਚ ਹੁਣ ਕਾਂਗਰਸ ਨੇ ਚੱਕ ਲਿਆ ਜੀ, ਉਹ ਦੋ ਸਿੰਘ ਸ਼ਹੀਦ ਹੋਏ ਸੀ,
ਉਹ ਅਕਾਲੀਆਂ ਦੇ ਰਾਜ 'ਚ ਹੋਏ ਸੀ, ਅਕਾਲੀਆਂ ਨੇ ਇਨਸਾਫ਼ ਨਹੀਂ ਦਿੱਤਾ, ਫਲਾਣਿਆਂ ਦੀ ਰਿਪੋਰਟ ਆਈ ਹੈ ਜਸਟਿਸ ਰਣਜੀਤ ਸਿੰਘ ਦੀ, ਅਤੇ ਉਹਦੇ 'ਤੇ ਨਹੀਂ ਹੋ ਰਿਹਾ, ਉਹ ਵੀ ਜਦ ਤੱਕ ਇਕੱਠੇ ਨਹੀਂ ਹੋਣਗੇ। ਹੁਣ ਤੁਸੀਂ ਗਏ ਉੱਥੇ ਜਾ ਕੇ, ਸਾਰੀਆਂ ਪਾਰਟੀਜ਼ ਦੇ ਬੰਦਿਆਂ ਨੇ ਉੱਥੇ, ਜਿੱਦਣ ਅਕਾਲੀ ਦਲ ਨੇ ਕਾਂਗਰਸ ਨੇ ਰੈਲੀ ਕੀਤੀ ਉੱਥੇ ਹੀ ਬਰਗਾੜੀ ਉਸ ਜਗ੍ਹਾ 'ਤੇ ਵੀ ਹੋਈ, ਅਤੇ ਤੁਹਾਡੀ ਤਾਦਾਦ ਨੇ ਅਸਰ ਪਾਇਆ ਕਿ ਨਹੀਂ ਪਾਇਆ, ਉਹਨਾਂ ਦੀ ਗੱਦੀ ਹਿੱਲੀ ਕਿ ਨਹੀਂ ਹਿੱਲੀ, ਸੁਖਬੀਰ ਬਾਦਲ ਹੋਰੀ ਉਹਦੀ ਪ੍ਰਧਾਨਗੀ ਨੂੰ ਖਤਰਾ ਪਿਆ ਕਿ ਨਹੀਂ ਪਿਆ। ਕਿਉਂ? ਕਿਉਂਕਿ ਤੁਸੀਂ ਉੱਧਰ ਵੱਧ ਤਾਦਾਦ 'ਚ ਗਏ ਕਿ ਅਸੀਂ ਇੱਥੇ ਖੜ੍ਹੇ ਹਾਂ, ਸਾਡੇ ਲਈ ਉਹ ਦੋ ਬੱਚਿਆਂ ਦੀ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ਼ ਦੀ ਗੱਲ ਪ੍ਰਾਇਰਿਟੀ 'ਤੇ ਹੈ। ਤੁਸੀਂ ਹਾਲਾਂਕਿ ਉੱਧਰ ਵੀ ਪੇਡ ਵਰਕਰ ਗਏ, ਜਿੱਦਾਂ ਦੇ ਵੀ ਲੈ ਕੇ ਗਏ ਹੋ ਆਪਣੇ, ਇੱਧਰ ਤੁਸੀਂ ਵੱਧ ਤਾਦਾਦ 'ਚ ਗਏ। ਜੇ ਤੁਸੀਂ ਇਨਸਾਫ਼ ਲਈ ਵੱਧ ਤੋਂ ਵੱਧ ਤਾਦਾਦ ਦੇ ਵਿੱਚ ਇਕੱਠੇ ਹੋਵੋਗੇ ਤਾਂ ਇਨਸਾਫ਼ ਮਿਲੂਗਾ। ਇਹ ਕਹਿੰਦਾ ਜੀ ਸੁਖਵਿੰਦਰ ਬਾਈ ਜੀ, ਰੋਣ ਦਾ ਕੋਈ ਫਾਇਦਾ ਨਹੀਂ, ਕੁਝ ਕਰਨ ਦਾ ਟਾਈਮ ਹੈ। ਆ ਜੋ ਮੈਂ ਕਰ ਰਿਹਾ ਨਾ ਵੀਰੇ, ਇਹ ਵੀ ਕਰ ਹੀ ਰਹੇ ਹੈ, ਅੰਦਰ ਖਾਤੇ ਜੋ ਕਰ ਰਹੇ ਹੋ ਨਹੀਂ ਦੱਸਣਾ ਹੁੰਦਾ, ਜੋ ਤੁਹਾਨੂੰ ਦੱਸ ਰਹੇ ਹੈ, ਫਸਟ ਆਫ ਆਲ ਗੈਟ ਯੂਨਾਈਟਿਡ। ਇਹ ਵੀ ਇਹ ਕੌਣ ਕਹੂਗਾ ਤੁਹਾਨੂੰ ਵੀ ਨਹੀਂ ਤਾਂ ਕੋਈ ਫਾਇਦਾ ਨਹੀਂ, ਲੱਗੇ ਰਹੋ, 34 ਸਾਲ ਹੋ ਗਏ ਗਾਂ, ਹੋਰ ਲੱਗੇ ਰਹੋ। ਜੇ ਅਸੀਂ ਅਰਦਾਸ 'ਚ ਪਾ ਦਾਂਗੇ ਤਾਂ ਅਰਦਾਸ ਦੇ ਵਿੱਚ ਉਹ ਚੀਜ਼ ਦਾ ਅਸਰ ਜਾਏਗਾ ਪਰਮਾਤਮਾ ਅੱਗੇ, ਜਿਹੜੇ ਸਾਡੇ ਪਿਤਾ ਨੇ ਉਹਨਾਂ ਅੱਗੇ ਬਾਰ ਬਾਰ ਅਸੀਂ ਕਹਾਂਗੇ, ਰੋਜ਼ ਕਹਾਂਗੇ, ਹਰ ਗੁਰੂ ਘਰ, ਦੇਸ਼ ਵਿਦੇਸ਼, ਪਿੰਡ ਪਿੰਡ, ਸ਼ਹਿਰ ਸ਼ਹਿਰ, ਅਕਾਲ ਤਖਤ ਸਾਹਿਬ ਤੋਂ ਲੈ ਕੇ ਪਟਨਾ ਸਾਹਿਬ, ਨਨਕਾਣਾ ਸਾਹਿਬ, ਹਜ਼ੂਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਹਰ ਜਗ੍ਹਾ 'ਤੇ ਜਦੋਂ ਅਰਦਾਸ ਹੋਏਗੀ, ਹਰ ਰੋਜ਼ ਹੋਏਗੀ, ਚਾਹੇ ਕਿਸੇ ਦੇ ਬੱਚਾ ਜੰਮੇ, ਚਾਹੇ ਕਿਸੇ ਦਾ ਕੋਈ ਗੁਜ਼ਰ ਜਾਵੇ, ਚਾਹੇ ਕਿਸੇ ਦਾ ਵਿਆਹ ਹੋਵੇ, ਚਾਹੇ ਕਿਸੇ ਦੀ ਕੋਠੀ ਦੀ ਝੱਟ ਹੋਵੇ, ਹਰ ਅਰਦਾਸ ਵਿੱਚ ਜਦੋਂ 1984 ਦੇ ਇਨਸਾਫ਼ ਦੀ ਗੱਲ ਕਰਾਂਗੇ ਪਰਮਾਤਮਾ ਅੱਗੇ ਬਾਰ ਬਾਰ ਕਰਾਂਗੇ, ਤਾਂ ਬਾਈ ਜੀ ਜਿਹੜੇ ਜੱਜ ਉੱਥੇ ਦਿੱਲੀ 'ਚ ਬੈਠੇ ਨੇ ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ ਉਹ ਡਰਨਗੇ ਕਿ ਨਹੀਂ ਯਾਰ, ਇਹ ਕੌਮ ਤਾਂ ਇਕੱਠੀ ਹੋ ਕੇ ਅਰਦਾਸ ਵੀ ਕਰਦੀ ਹੈ, ਇਹ ਧਾਰਮਿਕ ਨੇ ਆਪਣੇ ਲੋਕ। ਔਰ ਕੋਈ ਨਾ ਕੋਈ ਐਸਾ ਬੰਦਾ ਹੁੰਦਾ ਜਿਹੜਾ ਕਹਿੰਦਾ ਨਾ ਇੱਦਾਂ ਨਾ ਕਰਿਓ ਜੀ, ਸਾਨੂੰ ਕੁਛ ਨਹੀਂ ਚਾਹੀਦਾ, ਰਹਿਣ ਦਿਓ, ਤੁਸੀਂ ਹਰਾਮ ਦੇ ਪੈਸੇ ਨੇ, ਅਸੀਂ ਨਹੀਂ, ਤੁਸੀਂ ਰਹਿਣ ਦਿਓ ਇੱਥੋਂ, ਆਪਾਂ ਆਹ ਨਹੀਂ ਕਰਨਾ। ਡਰਦਾ ਹਰ ਬੰਦੇ ਦੇ ਮਨ 'ਚ ਇੱਕੋ ਹੀ ਪੈ ਆ ਕਿ ਮੇਰਾ ਨੁਕਸਾਨ ਨਾ ਹੋ ਜਾਵੇ। ਉਹ ਜੱਜ ਵੀ ਇਨਸਾਨ ਹੈ, ਫਿਰ ਉਹ ਮਾੜਾ ਕਰਨ ਤੋਂ, ਗਲਤ ਕਰਨ ਤੋਂ ਡਰੇਗਾ। ਜਦੋਂ ਅਕਾਲੀਆਂ ਦੇ, ਕਾਂਗਰਸੀਆਂ ਦੇ, ਸਭ ਦੇ ਘਰਾਂ 'ਚ ਇਹ ਅਰਦਾਸ ਹੋਏਗੀ, ਮੇਰੇ ਘਰ, ਤੁਹਾਡੇ ਘਰ, ਜ਼ਰੂਰੀ ਹੋਏਗਾ, ਮੈਂਡੇਟਰੀ ਹੋਏਗਾ ਕਿ ਕੌਮ ਦਾ ਕੰਮ ਪੈਂਡਿੰਗ ਹੈ, ਕਿਉਂਕਿ ਜਦੋਂ ਮੇਰਾ ਕੰਮ ਪੈਂਡਿੰਗ ਹੈ, ਮੈਂ ਗੁਰਦੁਆਰੇ ਅਖੰਡ ਪਾਠ ਸਾਹਿਬ ਰਖਾਉਣਾ, ਮੈਂ ਅਰਦਾਸ ਕਰਦਾ ਮੇਰੇ ਲਈ। ਜਿਹੜੇ ਖਜ਼ਾਨਿਆਂ 'ਚੋਂ ਮਾਇਆ ਆਈ ਉਹ ਖਜ਼ਾਨੇ ਭਰਪੂਰ ਕਰਨੇ, ਅਸੀਂ ਅਰਦਾਸ ਕਰਦੇ ਹਾਂ ਨਾ, ਮੇਰੇ ਖਜ਼ਾਨੇ ਹੋ ਜਾਣ ਭਰਪੂਰ। ਤਾਂ ਜਦੋਂ ਅਸੀਂ ਉਹਦੇ ਵਾਸਤੇ ਅਰਦਾਸ ਕਰਦੇ ਹਾਂ, ਵਾਈ ਕਾਂਟ ਵੀ ਡੂ ਇਟ ਫੋਰ ਦ ਕੋਮਨ ਕੌਜ਼, ਅ ਕੌਜ਼ ਆਫ ਹਿਊਮੈਨਿਟੀ। ਘੱਟੋ ਘੱਟ ਸਿੱਖ ਬੰਦੇ, ਸਿੱਖ ਕੌਮ ਤਾਂ ਅਰਦਾਸ ਕਰ ਸਕਦੀ ਹੈ। ਇਹ ਸੁਨੇਹੇ ਨੂੰ ਜੇ ਤੁਸੀਂ ਹਰ ਜਗ੍ਹਾ ਪਹੁੰਚਾ ਦੋਗੇ ਤਾਂ ਅਰਦਾਸ 'ਚ ਜਦੋਂ ਇਹ ਚੀਜ਼ ਅੰਕਿਤ ਹੋ ਜਾਏਗੀ, ਤੁਹਾਨੂੰ ਇਨਸਾਫ਼ ਦੇ ਚਾਂਸਿਸ 90% ਜ਼ਿਆਦਾ ਵੱਧ ਜਾਣਗੇ, ਕਿਉਂਕਿ ਤੁਸੀਂ ਵੱਧ ਤਾਦਾਦ ਦੇ ਵਿੱਚ ਰੋਜ਼ ਮੈਂਡੇਟਰੀ ਕਰਤਾ ਨਾ। ਇੱਕ ਹੈਗਾ ਇੱਕ ਰੇਸ ਹੁੰਦੀ ਹੈ, ਰਿਲੇਅ ਰੇਸ, ਉਹਦੇ 'ਚ ਇੱਕ ਡੰਡਾ ਭੱਜ ਕੇ ਫੜ ਕੇ ਬੰਦਾ ਭੱਜਦਾ, ਉਹ ਭੱਜ ਕੇ ਪੂਰੀ ਤੇਜ਼ ਗਾਂਹ ਜਾ ਕੇ ਅਗਲੇ ਨੂੰ ਡੰਡਾ ਫੜਾਉਂਦਾ, ਫਿਰ ਉਹ ਡੰਡਾ ਲੈ ਕੇ ਭੱਜਦਾ, ਫਿਰ ਉਹ ਗਾਂਹ ਜਾ ਕੇ ਅੱਗੇ ਇੱਕ ਡੰਡੇ ਨੂੰ ਹੋਰ ਨੂੰ ਫੜਾਉਂਦਾ, ਉਹਨੂੰ ਰਿਲੇਅ ਰੇਸ ਕਹਿੰਦੇ ਆ। ਜਦੋਂ ਤੁਸੀਂ ਆਪਣੀ ਜਨਰੇਸ਼ਨ ਨੂੰ, ਜੋ ਤੁਹਾਡੇ ਨਾਲ ਪਿੱਛੇ ਵਾਪਰਿਆ, ਤਾਂ ਉਹ ਦੱਸ ਜਾਓਗੇ ਅਰਦਾਸ ਦੇ ਵਿੱਚ, ਬੱਚਿਆਂ ਨੂੰ ਬਚਪਨ ਤੋਂ ਹੀ ਪਤਾ ਹੋਊਗਾ ਵੀ ਸਾਡੇ ਨਾਲ ਇਹ ਵਾਪਰਿਆ ਹੋਇਆ, ਉਹ ਕੌਸ਼ੀਅਸ ਰਹਿਣਗੇ, ਸਾਵਧਾਨ ਰਹਿਣਗੇ, ਅਤੇ ਅੱਗੇ ਤੋਂ ਦੂਜਾ ਬੰਦਾ ਵੀ ਡਰੂਗਾ ਵੀ ਹਾਲੇ ਤਾਂ ਜਾਗਦੇ ਨੇ, ਹਾਲੇ ਤਾਂ ਅਰਦਾਸ 'ਚ ਰੋਜ਼ ਤਾਂ ਕਹਿੰਦੇ ਇਹਨਾਂ ਨੂੰ ਨਾ, ਹੁਣ ਨਾ ਮਾਰਿਓ, ਸਮਝ ਰਹੇ ਹੋ ਵੀ ਜਾਗਦਿਆਂ ਦੇ ਘਰ ਡਾਕਾ ਨਹੀਂ ਪੈਂਦਾ। ਜਦੋਂ ਤੁਸੀਂ ਭੁੱਲ ਜਾਂਦੇ ਹੋ, ਇੱਕ ਘਰ ਚੋਰੀ ਹੋਈ, ਚੋਰ ਇੱਕ ਪਾਸਿਓਂ ਟੱਪ ਕੇ ਆਏ, ਉਹ ਦਰਵਾਜ਼ਾ ਉਹਨਾਂ ਨੇ ਜਿਹੜੀ ਕੁੰਡੀ ਕਮਜ਼ੋਰ ਸੀ ਉੱਧਰੋਂ ਉਹਨਾਂ ਨੇ ਰੈਕੀ ਕਰਕੇ ਤੋੜੀ, ਤੋੜ ਕੇ ਅੰਦਰ ਡਾਕਾ ਮਾਰਿਆ, ਦੋ ਬੰਦੇ ਮਾਰੇ, ਪੈਸੇ ਗਹਿਣੇ ਲੁੱਟ ਕੇ ਲੈ ਗਏ। ਅਗਰ ਫਿਰ ਉਹੀ ਘਰ ਵਾਲੇ ਉਹੀ ਦਰ ਫਿਰ ਕੱਚਾ ਰੱਖ ਲੈਂਦੇ ਆ, ਚੋਰ ਕਹਿਣਗੇ ਦੁਬਾਰਾ ਫਿਰ ਚੱਲ ਜਾ, ਫਿਰ ਸੌਂਗੇ ਕਮਲੇ ਨੇ ਵੀ, ਹੁਣ ਨਹੀਂ ਆਉਂਦੇ ਸਾਡੇ ਘਰ, ਇੱਕ ਵਾਰੀ ਹੋ ਗਈ, ਦੁਬਾਰੇ ਨਹੀਂ ਹੁੰਦੀ, ਫਿਰ ਚੋਰੀ ਹੁੰਦੀ ਹੈ। ਜੇ ਤੁਸੀਂ
ਜਾਗਦੇ ਰਹੋਗੇ, ਅਰਦਾਸ ਦੇ ਵਿੱਚ ਰੋਜ਼ ਇਹ ਗੱਲ ਕਹੋਗੇ ਕਿ ਸਾਨੂੰ ਚਾਹੇ ਖੁਸ਼ੀ ਹੈ ਚਾਹੇ ਕਿਸੇ ਦਾ ਵਿਆਹ ਹੋਣ ਵਾਲਾ, ਤਾਂ ਵੀ ਕਹੇ ਕਿ ਹਾਂ ਇਹ ਅਕਾਲ ਪੁਰਖ ਵਾਹਿਗੁਰੂ, ਸਾਨੂੰ 1984 ਦਾ ਇਨਸਾਫ਼ ਨਹੀਂ ਮਿਲਿਆ, ਸਾਨੂੰ ਇਨਸਾਫ਼ ਮਿਲੇ, ਕਿਸੇ ਬੇਕਸੂਰ ਨੂੰ ਸਜ਼ਾ ਨਾ ਹੋਵੇ ਅਤੇ ਕੋਈ ਕਸੂਰਵਾਰ ਬਖਸ਼ਿਆ ਨਾ ਜਾਵੇ ਅਤੇ ਸਿੱਖ ਕੌਮ ਜੈਕਾਰੇ ਲਾਵੇ, ਤਾਂ ਆਟੋਮੈਟਿਕਲੀ ਤੁਹਾਡੇ ਧੀ ਪੁੱਤ ਛੋਟੇ ਛੋਟੇ ਬੱਚੇ ਪੈਂਟ ਖਿੱਚ ਕੇ ਪੁੱਛਣਗੇ ਪਾਪਾ ਇਹ 3 ਜੈਕਾਰੇ ਕਾਹਦੇ ਵਾਸਤੇ ਲੱਗਦੇ ਨੇ। ਹੋ ਗਿਆ ਕੰਮ, ਉਹਨਾਂ ਦੇ ਦਰਾਂ 'ਤੇ ਬੋਝ ਪੈ ਜਾਏਗਾ ਵੀ ਕੌਮ ਭੁੱਲਦੀ ਹੋਈ ਨਹੀਂ ਹੈਗੀ। ਸੋ ਦਿਸ ਇਜ਼ ਦਾ ਓਨਲੀ ਵੇ ਵਿੱਚ ਆਈ ਸੁਜੈਸਟ, ਵਿੱਚ ਉਹ ਦਾਤੇ ਨੇ ਕਿਹਾ ਵੀ ਜੱਸੀ ਇੱਦਾਂ ਦਾ ਕੋਈ ਹੱਲ ਹੋਣਾ ਚਾਹੀਦਾ, ਕਿਉਂਕਿ ਹੋਰ ਕੋਈ ਤੁਸੀਂ ਹਰ 1-2-3 ਜੂਨ ਨੂੰ ਆ ਜਾਓ, ਧਰਨੇ ਲਾ ਲਓ, ਪੰਜਾਬ ਬੰਦ ਕਰ ਦਿਓ, ਇਟ ਵਿਲ ਸੋਲਵ ਨੋ ਪਰਪਸ। ਉੱਥੇ ਜੀ ਕੋਰਟ ਕਚਹਿਰੀ ਮੈਂ ਅਭੀ ਕੇਸ ਚੱਲ ਰਿਹਾ ਹੈ, ਪੈਂਡਿੰਗ ਹੈ ਜੀ, ਫਲਾਣੀ SIT ਨਵੀਂ ਬਿਠਾ ਦੀ ਹੈ, ਫਲਾਣੀ ਸਰਕਾਰ ਆਈ ਹੈ ਜੀ ਉਹਨੇ SIT ਬਿਠਾ ਦਿੱਤੀ, ਫਲਾਣੀ ਸਰਕਾਰ ਆਈ ਹੈ ਜੀ ਉਹਨਾਂ ਨੇ 5-5 ਲੱਖ ਦੇ ਦਿੱਤਾ, ਫਲਾਣੀ ਸਰਕਾਰ ਆਈ ਹੈ ਜੀ ਦੇਖੋ ਆਹ ਕਰਤਾ, ਬਸ ਉਹ ਕਹਿੰਦੇ ਚੁੱਪ ਹੱਲ ਪੈਸੇ ਲੈ ਲਓ, ਚੁੱਪ ਬਸ ਇਨਸਾਫ਼ ਨਹੀਂ ਦੇਣਾ ਤੁਹਾਨੂੰ, ਆਹ ਕਰ ਦਿਓ ਮਿਲੇਗਾ ਇਨਸਾਫ਼। ਸਭ ਤੋਂ ਵੱਡਾ ਉੱਥੇ ਹੀ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਅਗਲੇ ਦੇ ਜ਼ਹਿਨ 'ਚ ਇੱਕ ਡਰ ਬਹਿ ਜਾਂਦਾ ਕਿ ਯਾਰ ਅਰਦਾਸ ਕਰਦੇ ਨੇ, ਬੰਦਾ ਕਹਿੰਦਾ ਤੁਹਾਡੀਆਂ ਤਾਂ ਬਾਈ ਉਹ ਰੋਜ਼ ਕਲਮਾਂ ਪੜ੍ਹਦੇ ਆ, ਰੋਜ਼ ਤੁਹਾਡੇ ਲਈ ਅਰਦਾਸ ਕਰਦੇ ਆ ਵੀ ਜਿਹੜੇ ਪਾਪੀਆਂ ਨੇ ਉਹ ਪਾਪ ਕੀਤਾ ਉਹ ਪਾਪੀ ਬਖਸ਼ੇ ਨਹੀਂ ਜਾਣਗੇ, ਉਹ ਪਾਪੀਆਂ ਦੇ ਉਹ ਦਰ 'ਤੇ ਕਰਨ ਲੱਗ ਪਏ। ਅਤੇ ਛੋਟਾ ਜੱਜ ਜਿਹੜਾ ਕੋਈ ਸੁਪਰੀਮ ਕੋਰਟ ਦਾ ਜਾਂ ਕੋਈ ਹਾਈ ਕੋਰਟ ਦਾ ਜਾਂ ਲੋਅਰ ਕੋਰਟ ਦਾ ਇਹ ਕਿੱਥੇ ਨੇ, ਇਹ ਤਾਂ ਆਪ ਵਿਚਾਰੇ ਮੰਗਦੇ ਨੇ ਆਪਣੇ ਆਪਣੇ ਇਸ਼ਟ ਤੋਂ। ਜਦੋਂ ਇਹਨਾਂ ਨੂੰ ਵੀ ਪਤਾ ਲੱਗੂ ਵੀ ਇਹ ਕਲਮ ਜੇ ਥੋੜ੍ਹੀ ਇੱਧਰੋਂ ਉੱਧਰ ਹੋ ਗਈ ਯਾਰ, ਇਹ ਨਾ ਹੋਵੇ ਕਿਤੇ ਆਪਣੇ ਨਾਲ ਮਾੜਾ ਵਾਪਰ ਜੇ। ਡਰਦਾ ਬੰਦਾ ਸਭ ਤੋਂ ਭੈ ਡਰ ਹੁੰਦਾ ਇੱਥੇ ਦਾ, ਔਰ ਹਰ ਬੰਦੇ 'ਚ ਇੱਕ ਇਨਸਾਨੀਅਤ ਹੈ, ਧਰਮ ਕੋਈ ਹੋਵੇ ਇਨਸਾਨੀਅਤ ਸਿਖਾਉਂਦਾ ਵੀ ਪਾਪ ਨਾ ਕਰੋ। ਕੋਈ ਨਾ ਕੋਈ ਬੰਦਾ ਐਸੇ ਸਾਡੇ ਘਰੇ ਜ਼ਰੂਰ ਹੁੰਦਾ, ਜਿਵੇਂ ਮੈਂ ਕਈ ਵਾਰੀ ਕਹਿੰਦਾ ਮੰਮੀ ਮੈਂ ਨਹੀਂ ਗੁਰਦੁਆਰੇ ਜਾਣਾ ਯਾਰ, ਮੇਰਾ ਨਹੀਂ ਮੇਰਾ ਨਹੀਂ, ਮੈਂ ਮੈਨੂੰ ਬਾਰ ਬਾਰ ਨਾ ਕਿਹਾ ਕਰੋ, ਮੇਰੀ ਮਾਂ ਕਹਿੰਦੀ ਨਾ ਪੁੱਤ ਇੱਦਾਂ ਨਹੀਂ ਕਹਿੰਦੇ, ਚੱਲ ਮੇਰਾ ਪੁੱਤ। ਸੋ ਆਪ ਸਭ ਨੂੰ ਇੱਕ ਬੇਨਤੀ ਹੈ, ਇਹ ਕਰ ਲਓ ਬਾਈ, ਇਹਨੂੰ ਸ਼ੇਅਰ ਕਰ ਦਿਓ, ਇਹਨੂੰ ਪਹੁੰਚਾ ਦਿਓ, ਟੈਗ ਟੂਗ ਜੋ ਕਰਦੇ ਹੋ ਕਰ ਲਓ, ਕਰਕੇ ਪਹੁੰਚਾ ਦਿਓ ਗੱਲ। ਮੇਰਾ ਕੀ ਹੈ ਅਤੇ ਇਹਨੂੰ ਪਤਾ ਨਹੀਂ ਕੀ ਫਾਇਦਾ ਹੋ ਜੂ, ਜੇ ਸੋਚਣਾ ਇਹਨੂੰ ਕੀ ਫਾਇਦਾ ਹੋ ਜੂ, ਉਹ ਪਤਾ ਹੈ ਮੇਰਾ ਮੈਂ ਅੱਜ ਹੈ ਕੱਲ੍ਹ ਨਹੀਂ ਹੈ, ਕੀ ਫਾਇਦਾ ਹੋ ਜੂ ਇਹਦੇ 'ਚ। ਕਿਸੇ ਦੇ ਸਵਾਸਾਂ ਦੀ ਗਰੰਟੀ ਹੈ ਕਿਸੇ ਦੀ ਨਹੀਂ ਨਾ। ਸੋ ਡੂ ਇਟ, ਸ਼ੇਅਰ ਇਟ, ਟੈਗ ਇਟ, ਯੂ ਕੈਨ। ਘਰੇ ਬੈਠੇ ਜੇ ਤੁਸੀਂ ਰਜਾਈ 'ਚ ਬੈਠੇ ਆਪਣੇ ਕੰਮ 'ਤੇ ਬੈਠੇ, ਤੁਹਾਡੇ ਅੰਗੂਠੇ 'ਚ ਇੰਨੀ ਤਾਕਤ ਨਹੀਂ ਆਉਂਦੀ ਕਿ ਤੁਸੀਂ ਸ਼ੇਅਰ ਕਰ ਸਕੋ, ਟੈਗ ਕਰ ਸਕੋ। ਜੋ ਤੁਹਾਨੂੰ ਯਾਰ ਜਿਹੜੇ ਕੋਈ ਇਹਦੇ ਕੀ ਕਹਿੰਦੇ ਆ ਟੈਕਨੋਲੋਜੀ ਦੇ ਜਿਹੜੇ ਆ ਸੋਸ਼ਲ ਮੀਡੀਆ ਸਪੈਸ਼ਲਿਸਟ ਨੇ, ਡੂ ਇਟ ਵਟ ਐਵਰ ਯੂ ਕੈਨ ਡੂ ਯਾਰ, 10-15 ਮਿੰਟ ਤਾਂ ਲੱਗਦੇ ਨੇ। ਸੋ ਆਹ ਕਰ ਲਓ ਬਾਈ, ਕਈਆਂ ਦੀ ਬੇਨਤੀ ਸੀ ਕਿ ਜੱਸੀ ਗਾਣਾ ਸੁਣਾ ਦੀ ਤੇਜ਼ਾਬ 1984, ਉਸੇ ਟੇਪ ਦਾ ਗਾਣਾ ਇੱਕ ਹੋਰ ਸੁਣਾਉਂਦੇ ਹਾਂ ਤੁਹਾਨੂੰ। ਉਹ ਸਿੱਖ ਬਾਲ ਕੇ ਤੰਦੂਰ ਰੋਟੀ ਸੇਕ ਲਓ, ਕਾਲੀਆਂ ਨੀਤਾਂ ਵਾਲਿਓ, ਸੱਪ ਡੰਗਣੋਂ ਕਦੋਂ ਨੇ ਲੋਕੋ ਟਲਦੇ, ਕਿੰਨਾ ਦੁੱਧ ਵੀ ਪਿਲਾ ਲਿਓ। ਸਿੱਖ ਬਾਲ ਕੇ ਤੰਦੂਰ ਰੋਟੀ ਸੇਕ ਲਓ, ਕਾਲੀਆਂ ਨੀਤਾਂ ਵਾਲਿਓ, ਤੁਹਾਡੇ ਘਰ ਦੀਆਂ ਨੀਹਾਂ ਥੱਲੇ ਲਾਸ਼ਾਂ ਨੇ ਮਾਸੂਮਾਂ ਦੀਆਂ, ਚੀਕ ਚੀਕ ਰਹੀਆਂ ਨੇ ਪੁਕਾਰ ਬਈ, ਮਿੱਟ ਜੂ ਸਬੂਤ ਅਤੇ ਵਿਕ ਜੂ ਪੁਲਿਸ, ਨਹੀਂ ਉਹ ਵਿਕਣੀ ਸਿੰਘਾਂ ਦੀ ਲਲਕਾਰ ਬਈ, ਕਹਿੰਦੇ ਰੱਬ ਦੀ ਉਹ ਲਾਠੀ 'ਚ ਆਵਾਜ਼ ਨਹੀਂ ਉਹ ਹੁੰਦੀ, ਹੋ ਰੱਬ ਦੀ ਉਹ ਲਾਠੀ 'ਚ ਆਵਾਜ਼ ਨਹੀਂ ਉਹ ਹੁੰਦੀ, ਸਿਰੇ ਆਪਣਾ ਪਖੰਡਿਓ ਬਚਾ ਲਿਓ। ਸਿੱਖ ਬਾਲ ਕੇ ਤੰਦੂਰ ਰੋਟੀ ਸੇਕ ਲਓ, ਕਾਲੀਆਂ ਨੀਤਾਂ ਵਾਲਿਓ, ਸੌਖੇ ਪੁੱਤ ਦੂਜਿਆਂ ਦੇ ਸਾੜਨੇ, ਜਿਉਂਦਾ ਆਪਣਾ ਫੁੱਕੇ ਤੇ ਪਤਾ ਲੱਗਦਾ, ਸੌਖੇ ਪੁੱਤ ਦੂਜਿਆਂ ਦੇ ਸਾੜਨੇ, ਜਿਉਂਦਾ ਆਪਣਾ ਫੁੱਕੇ ਤੇ ਪਤਾ ਲੱਗਦਾ, ਮਾਸ ਖਾ ਲਚਾਰਾਂ ਦਾ ਤੇ ਰਾਜ ਨੂੰ ਹੰਡਾਉਣਾ, ਇਹੋ ਵੇਖ ਕੇ ਜੱਸੀ ਦਾ ਸੀਨਾ ਮੱਚਦਾ, ਇਹੋ ਵੇਖ ਕੇ ਸਿੱਖਾਂ ਦਾ ਸੀਨਾ ਮੱਚਦਾ, ਹੋ ਮੰਤਰੀ ਬਣਾ ਕੇ ਨੇ ਨਿਵਾਜੇ ਜਾਂਦੇ ਦੋਸ਼ੀ,
ਮੰਤਰੀ ਬਣਾ ਕੇ ਨੇ ਨਿਵਾਜੇ ਜਾਂਦੇ ਦੋਸ਼ੀ ਹਨੇਰ ਹੋਇਆ ਚਿੱਟੇ ਦਿਨੀ ਵੇਖ ਲੋ ਸਿੱਖ ਬਾਲ ਕੇ ਤੰਦੂਰ ਰੋਟੀ ਸੇਕ ਲਓ ਕਾਲੀਆਂ ਨੀਤਾਂ ਵਾਲਿਓ ਹੋ ਕਾਲੀਆਂ ਨੀਤਾਂ ਵਾਲਿਓ ਜਦੋਂ ਹੋ ਗਏ ਸੀ ਹਾਲਾਤ ਵੱਸੋਂ ਬਾਹਰ ਬਈ ਉਦੋਂ ਕਿਉਂ ਨਾ ਸੀ ਲਾਈ ਦਿੱਲੀ ਮਿਲਟਰੀ ਕਿਹਦੀ ਸ਼ੈ ਸੀ ਉਹਦੇ ਸ਼ਿਵਾਸੀ ਉਹ ਦੱਸਿਓ ਕਿਹਨੇ ਕੀਤੇ ਸੀ ਨਾਕਾਮ ਸਾਰੇ ਮੰਤਰੀ ਸਿੱਖ ਰਾਸ਼ਟਰਪਤੀ ਵੀ ਮਜਬੂਰ ਸੀ ਸਿੱਖ ਰਾਸ਼ਟਰਪਤੀ ਵੀ ਮਜਬੂਰ ਸੀ ਇਹ ਹਨੇਰ ਹੋਇਆ ਚਿੱਟੇ ਦਿਨੀ ਵੇਖ ਲੋ ਸਿੱਖ ਬਾਲ ਕੇ ਤੰਦੂਰ ਰੋਟੀ ਸੇਕ ਲੋ ਕਾਲੀਆਂ ਨੀਤਾਂ ਵਾਲਿਓ ਪੁਲਿਸ ਖੜ ਕੇ ਤਮਾਸ਼ਾ ਰਹੀ ਤੱਕਦੀ ਜਦੋਂ ਸੁੱਤਿਆਂ ਸਿੱਖਾਂ ਤੇ ਵਾਰ ਹੋ ਗਏ ਲੱਗ ਗਏ ਸਟਾਰ ਥਾਣੇਦਾਰਾਂ ਦੇ ਜੋ ਡਟ ਕੇ ਜ਼ੁਲਮ ਨਾਲ ਖਲੋ ਗਏ ਉਹ ਚੱਪੇ ਚੱਪੇ ਉੱਤੇ ਸਿੰਘ ਫੂਕ ਤੇ ਇੱਕ ਪਰਚਾ ਨਾ ਕੀਤਾ ਥਾਣੇ ਵਾਲਿਓ ਸਿੱਖ ਬਾਲ ਕੇ ਤੰਦੂਰ ਰੋਟੀ ਸੇਕ ਲੋ ਕਾਲੀਆਂ ਨੀਤਾਂ ਵਾਲਿਓ ਕੋਈ ਗੱਲ ਨਹੀਂ ਬਾਈ ਜਿਹਨੇ ਕੀਤਾ ਉਹਦੇ ਜ਼ਮੀਰ 'ਤੇ ਤਾਂ ਬੋਝ ਹੈਗਾ ਹੀ ਹੈ ਰਹਿਣਾ ਹੀ ਹੈ ਆਪ ਸਭ ਨੂੰ ਬਾਰ ਬਾਰ ਕਹਿ ਰਿਹਾ ਬਾਈ ਅਗਲੇ ਸਾਲ ਜੇ ਮੈਂ ਆਹੀ ਵੀਡੀਓ ਇੱਦਾਂ ਹੀ ਰੋ ਕੇ ਮੈਂ ਤਾਂ ਜਦੋਂ ਮੈਂ ਤੁਹਾਨੂੰ ਸੰਬੋਧਿਤ ਹੋਣ ਤੋਂ ਪਹਿਲਾਂ ਲਾਈਵ ਹੋਣ ਤੋਂ ਪਹਿਲਾਂ ਮੈਂ ਚਿੱਟੀਆਂ ਚੁੰਨੀਆਂ ਸੁਣਿਆ ਅਤੇ ਮੇਰੀਆਂ ਅੱਖਾਂ 'ਚ ਪਾਣੀ ਸੀ ਯਾਰ ਕਿ ਯਾਰ ਮੈਨੂੰ ਫਿਰ ਪੁਰਾਣਾ ਸਾਰਾ ਸੀਨ ਯਾਦ ਆਇਆ ਮੇਰੇ ਨਾਲ ਮੇਰਾ ਆਪਣਾ ਸਗਾ ਨਹੀਂ ਕੋਈ ਗਿਆ ਪਰ ਉਹ ਮੇਰੇ ਆਪਣੇ ਹੀ ਨੇ ਜਿਨ੍ਹਾਂ ਦਾ ਗਿਆ ਕਿਉਂਕਿ ਮੈਂ ਇਨਸਾਨ ਹੈ ਉਹਨਾਂ ਨੂੰ ਜਦੋਂ ਮੈਂ ਅੱਖਾਂ ਅੱਗੇ ਰੋਂਦੇ ਉਹ ਕਹਿੰਦੇ ਜੀ ਐਂ ਕਰਕੇ ਸਿਰ ਖੋਲਤਾ ਅਤੇ ਮੈਂ ਬੈਠੀ ਸੀ ਮੇਰੇ ਨਾ ਸਿਰ 'ਚ ਮੇਰੇ ਗੋਦੀ 'ਚ ਉਹ ਪਿਆ ਸੀ ਸਾਹਮਣੇ ਮੁੰਡਾ ਤੜਪ ਰਿਹਾ ਸੀ ਇੱਧਰ ਮੇਰੇ ਹਸਬੈਂਡ ਨੂੰ ਮੈਂ ਪਾਣੀ ਪਿਲਾ ਰਹੀ ਸੀ ਉਹਨਾਂ ਦਾ ਸਿਰ ਖੁੱਲਿਆ ਪਿਆ ਸੀ ਉਹ ਵਾਹਿਗੁਰੂ ਮੈਂ ਕਹਿੰਦੀ ਕਹਿ ਰਹੀ ਸੀ ਵਾਹਿਗੁਰੂ ਕਰੋ ਵਾਹਿਗੁਰੂ ਕਰੋ ਸਾਹਮਣੇ ਬੱਚਾ ਚੜ ਰਿਹਾ ਸੀ ਸਾਰੇ ਸੀਨ ਯਾਦ ਆ ਜਾਂਦੇ ਫਿਰ 1-2-3 ਨਵੰਬਰ ਕੀ ਮੇਰੇ ਦੇਸ਼ ਦੇ ਵਿੱਚ ਮੇਰੇ ਹੀ ਦੇਸ਼ ਵਾਸੀਆਂ ਨਾਲ ਮੇਰੀ ਕੌਮ ਦੇ ਨਾਲ ਇਹ ਚੀਜ਼ ਹੋਈ ਹੈ ਮੈਨੂੰ 1-2-3 ਨਵੰਬਰ ਨੂੰ ਕਿਉਂ ਯਾਦ ਆਵੇ ਮੈਨੂੰ ਰੋਜ਼ ਕਿਉਂ ਨਾ ਯਾਦ ਆਵੇ ਕਿਉਂ ਅਕਾਲੀ ਦਲ ਯਾਰ ਜ਼ਮੀਰ ਹੈ ਜੇ ਬਈ ਕਰੋ ਯਾਰ ਪੋਲੀਟੀਕਲ ਪਾਰਟੀਆਂ ਜਿੱਥੇ ਵੋਟਾਂ ਪਾਉਣੀਆਂ ਪਾ ਲਿਓ ਮਰ ਖੱਪ ਲਿਓ ਪਰ ਜਿੱਥੇ ਕਿਤੇ ਕੌਮ ਦੀ ਗੱਲ ਜਿਹੜੇ ਇਸ਼ਟ ਅੱਗੇ ਮੱਥੇ ਟੇਕਣ ਜਾਂਦੇ ਹੋ ਦਰਬਾਰ ਸਾਹਿਬ ਇੱਥੇ ਚੱਲੇ ਹਾਂ ਜੀ ਉੱਥੇ ਚੱਲੇ ਹਾਂ ਉੱਥੇ ਉਹਨਾਂ ਨੂੰ ਕਹੋ ਵੀ ਕੁੱਥੇ ਵਾਸਤੇ ਵੀ ਰੱਖ ਲਓ ਇੱਕ ਰੈਲੀ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਰੈਲੀ ਰੱਖ ਲਓ ਕਿ ਵਾਹਿਗੁਰੂ ਵੀ ਅਲੱਗ ਅਲੱਗ ਹੈ ਵੀ ਆਮ ਆਦਮੀ ਪਾਰਟੀ ਦਾ ਵਾਹਿਗੁਰੂ ਅਲੱਗ ਅਕਾਲੀਆਂ ਦਾ ਵਾਹਿਗੁਰੂ ਅਲੱਗ ਕਾਂਗਰਸ ਦਾ ਵਾਹਿਗੁਰੂ ਅਲੱਗ ਬੀਜੇਪੀ ਦਾ ਅਲੱਗ ਇਹ ਤਾਂ ਨਹੀਂ ਹੈ ਰੱਬ ਤਾਂ ਇੱਕੋ ਹੀ ਹੈ ਸੂਰਜ ਇੱਕੋ ਹੀ ਹੈ ਸਭ ਨੂੰ ਇਕੱਠੀ ਰੋਸ਼ਨੀ ਆਉਂਦੀ ਹੈ ਹਵਾ ਜਦੋਂ ਚੱਲਦੀ ਆਕਸੀਜਨ ਮੈਨੂੰ ਵੀ ਆਉਂਦੀ ਹੈ ਜੇ ਮੇਰੇ ਨਾਲ ਕਿਸੇ ਦੀ ਬਹੁਤ ਵੱਡੀ ਕੋਠੀ ਆਕਸੀਜਨ ਉਹਨੂੰ ਵੀ ਉਹੀ ਹੈ ਜੇ ਮੇਰੇ ਨਾਲ ਕਿਸੇ ਦੀ ਝੌਂਪੜੀ ਹੈ ਉਹਨੂੰ ਵੀ ਆਕਸੀਜਨ ਉਹੀ ਹੈ ਸੋ ਚੱਲ ਜਾਓ ਹਲੇ ਵੀ ਕਹਿ ਰਿਹਾ ਜਿੰਨੇ ਦੇਸ਼ ਵਿਦੇਸ਼ ਜਿਹੜੇ ਯੂਰੋਪ 'ਚ ਬੈਠੇ ਸੁਣਦੇ ਆ ਮੈਨੂੰ ਜਿਹੜੇ ਆਸਟ੍ਰੇਲੀਆ ਨਿਊਜ਼ੀਲੈਂਡ 'ਚ ਸੁਣਦੇ ਆ ਕੈਨੇਡਾ ਅਮੈਰੀਕਾ ਦੁਬਈ ਮਸਕਟ ਕਿਤੇ ਵੀ ਤੁਸੀਂ ਸੁਣਦੇ ਹੋ ਯਾਰ ਸ਼ੇਅਰ ਕਰ ਦਿਉ ਇੰਡੀਆ ਦੇ ਵਿੱਚ ਸਪੈਸ਼ਲੀ ਜਿਹੜੇ ਪੰਜਾਬ 'ਚ ਬੈਠੇ ਮੇਰੇ ਆਪਣੇ ਪੰਜਾਬ 'ਚ ਬੈਠੇ ਸੁਣਦੇ ਹੋ ਕਿੰਨਾ ਕੁ ਬੋਝ ਪੈ ਜੂਗਾ ਯਾਰ ਕੌਣ ਖਾ ਜੂਗਾ ਤੁਹਾਨੂੰ ਕਿਹੜੀ ਚੀਜ਼ ਦਾ ਭੈ ਸਤਾਉਂਦਾ ਅਖੀਰ ਨੂੰ ਪਰਮਾਤਮਾ ਉਹਨੇ ਬਾਂਹ ਫੜਨੀ ਹੈ ਜੇ ਤੁਹਾਡਾ ਹੈਗਾ ਕੋਈ ਜੇ ਉਹਨੂੰ ਮੰਨਦੇ ਹੋ ਵੀ ਹੈਗਾ ਔਰ ਉਹ ਫੜ ਲੈਂਦਾ ਬਾਂਹ ਕਿਸੇ ਅਕਾਲੀ ਕਿਸੇ ਲੀਡਰ ਨੇ ਬਾਂਹ ਨਹੀਂ ਫੜਨੀ ਸੋ ਚੜ੍ਹਦੀ ਕਲਾ 'ਚ ਰਹੋ ਪਰਮਾਤਮਾ ਬੁਲੰਦ ਹੌਸਲਾ ਦੇਵੇ ਪਰਮਾਤਮਾ ਤੁਹਾਡੇ ਅੰਦਰ ਇਨਸਾਨੀਅਤ ਦੇਵੇ ਪਰਮਾਤਮਾ ਤੁਹਾਡੇ ਅੰਦਰ ਹਿੰਮਤ ਦੇਵੇ ਪਰਮਾਤਮਾ ਤੁਹਾਡੇ ਅੰਦਰ ਉਹ ਚੀਜ਼ ਦੇਵੇ ਜਿਹੜੀ ਚੀਜ਼ ਦੀ ਘਾਟ ਹੈ ਮੈਨੂੰ ਸਿਖਾਉਂਦੇ ਰਹੋ ਥੋੜ੍ਹਾ ਬਹੁਤ ਸਿੱਖਦੇ ਰਹੋ ਆਹੀ ਆਦਾਨ ਪ੍ਰਦਾਨ ਹੈ ਬਾਕੀ ਤਾਂ ਸਭ ਚੱਲੀ ਜਾਣਾ ਕੱਲ੍ਹ ਫਿਰ ਲਾਈਵ ਹੋਵਾਂਗੇ ਸ਼ਾਇਦ ਮੈਨੂੰ ਨਹੀਂ ਪਤਾ ਲੱਗਦਾ ਟਾਈਮ ਦਾ ਜਦੋਂ ਆਪਾਂ ਗੱਲ ਕਰਦੇ ਹਾਂ ਯਾਰ ਵਿੱਚ ਨੂੰ ਕਈ ਕਈ ਮਹੀਨੇ ਮੈਂ ਲਾਈਵ ਹੀ ਨਹੀਂ ਹੁੰਦਾ ਉਹ ਕਹਿੰਦਾ ਬਾਈ ਤੂੰ ਐਕਟਿਵ ਰਿਹਾ ਕਰ ਇਹ ਕਰਕੇ ਤਾਂ ਤੈਨੂੰ ਪੋਲੀਟਿਕਸ 'ਚੋਂ ਕੱਢ ਦੇਣਗੇ ਥੋੜ੍ਹਾ ਜਿਹਾ ਫਲਾਣਾ ਕਰਿਆ ਕਰ ਬਾਈ ਐਂ ਸਿਰਫ ਲੋਕਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਤਿਕਾਰਯੋਗ ਦੋਸਤੋ ਫਲਾਣਾ ਇਹ ਨਹੀਂ ਹੁੰਦਾ
ਜੇ ਦਿਲੋਂ ਹੈ ਤਾਂ ਹੈ, ਜੇ ਨਹੀਂ ਹੈ ਤਾਂ ਨਹੀਂ ਹੈ। ਤੁਸੀਂ ਦਿਲ 'ਚ ਥਾਂ ਦੇ ਕੇ ਰੱਖਿਓ ਅਤੇ ਪਰਮਾਤਮਾ 'ਤੇ ਜੇ ਵਿਸ਼ਵਾਸ ਕਰਦੇ ਹੋ, ਪਲੀਜ਼ ਇਹਨੂੰ, ਇਸ ਬੇਨਤੀ ਨੂੰ, ਇਸ ਅਰਦਾਸ ਨੂੰ ਸਾਡੀ ਘੱਟੋ ਘੱਟ ਸਿੱਖ ਕੌਮ ਦੀ ਅਰਦਾਸ 'ਚ ਜ਼ਰੂਰ ਪਵਾ ਦਿਓ। ਫਿਰ ਢੱਲੀ ਬੰਨੀ ਜਾਏਗੀ। ਕੈਪਟਨ ਅਮਰਿੰਦਰ ਸਿੰਘ ਵੀ ਜਦੋਂ ਜਾਣਗੇ ਦੁਨੀਆ ਛੱਡ ਕੇ, ਜਦੋਂ ਵੀ ਉਹਨਾਂ ਦਾ ਲਿਖਿਆ ਹੋਇਆ, ਉਹਨਾਂ ਦੇ ਵੀ ਜਦੋਂ ਅਰਦਾਸ ਹੋਏਗੀ ਤਾਂ ਉੱਥੇ ਵੀ ਇਹ ਗੱਲ ਕਹੀ ਜਾਏਗੀ। ਕਾਂਗਰਸੀ ਵੀ ਨਾਅਰੇ ਲਾਉਣਗੇ, ਆ ਜੈਕਾਰੇ ਲਾਉਣਗੇ। ਜਦੋਂ ਸੁਖਬੀਰ ਬਾਦਲ ਹੋਰੀ ਜਾਣਗੇ, ਹਰਸਿਮਰਤ ਬਾਦਲ, ਜਦੋਂ ਜੱਸੀ ਜਸਰਾਜ ਜਾਏਗਾ, ਜਦੋਂ ਸੁਖਪਾਲ ਖਹਿਰਾ ਜਾਣਗੇ, ਜਦੋਂ ਜਿਹੜੇ ਵੀ ਆ ਲੀਡਰ ਨੇ ਜਿਨ੍ਹਾਂ ਦੇ ਵੱਸ 'ਚ ਲੋਕ ਹੁੰਦੇ ਨੇ, ਕੋਈ ਵੀ ਜਾਏਗਾ, ਜਦੋਂ ਤੁਸੀਂ ਮੈਂ ਜਾਵਾਂਗੇ, ਜਦੋਂ ਇਹ ਅਰਦਾਸ ਹੋਏਗੀ ਤੇ ਅਰਦਾਸ 'ਚ ਜਦੋਂ ਇਹ ਚੀਜ਼ ਹੋਏਗੀ, ਆਪਣੇ ਆਪ ਸਾਡੀ ਉਹ ਚੀਜ਼, ਸਾਡੀ ਵਿਰਾਸਤ ਜਿਹੜੀ ਸਾਨੂੰ ਇਨਸਾਫ ਨਹੀਂ ਮਿਲਿਆ, ਸਾਡੇ ਨਾਲ ਧੱਕਾ ਹੋਇਆ, ਉਹ ਆਪਣੇ ਆਪ ਬੱਚਿਆਂ ਨੂੰ ਪਾਸ ਆਨ ਹੋ ਜਾਏਗੀ। ਚੜ੍ਹਦੀ ਕਲਾ ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਇਸੇ ਟਾਈਮ ਫਿਰ ਮਿਲਾਂਗੇ। ਹੋ ਸਕਦਾ ਅਗਰ ਮੈਂ ਔਨ ਰੋਡ ਹੋਇਆ ਤਾਂ ਵੀ ਕੋਸ਼ਿਸ਼ ਕਰੂੰਗਾ, ਇੰਟਰਨੈਟ ਅਗਰ ਠੀਕ ਹੋਇਆ। ਕੱਲ੍ਹ ਤੋਂ ਮੇਰੀ ਜਰਨੀ ਸ਼ੁਰੂ ਹੈ ਕੈਨੇਡਾ ਦੀ, ਅਤੇ ਉਮੀਦ ਕਰਦਾ ਕੱਲ੍ਹ ਰੈਜਾਈਨਾ, ਸਸਕਾਟੂਨ ਅਤੇ ਫਿਰ ਐਡਮਿੰਟਨ। ਗੁਰੂ ਘਰ ਨੇ ਐਡਮਿੰਟਨ, ਮੈਨੂੰ ਨਾਮ ਨਹੀਂ ਪਤਾ ਪਰ ਤੁਸੀਂ ਚੈੱਕ ਕਰ ਲਿਓ, ਮੈਂ ਕਮੈਂਟਸ 'ਚ ਪਾ ਦੂੰਗਾ। ਉੱਥੇ ਦੋ ਗੁਰੂ ਘਰਾਂ ਦੇ ਵਿੱਚ ਜਾਣਾ ਆ, ਅਤੇ ਜਿੱਥੇ ਜਿੱਥੇ ਤੁਹਾਨੂੰ ਕਿਤੇ ਹੋਰ ਲੋੜ ਹੋਈ ਤਾਂ ਜ਼ਰੂਰ ਆਊਂਗਾ ਬਾਈ ਜੀ। ਆਹ 3 ਨਵੰਬਰ ਲੰਘ ਜਾਣ ਦਿਉ, 3 ਨਵੰਬਰ ਤੋਂ ਬਾਅਦ ਜੋ ਜਿਵੇਂ ਦਾ ਵੀ ਗਾਣਾ, ਜਿਵੇਂ ਦਾ ਵੀ ਕੁਛ ਸੁਣਨਾ ਚਾਹੁੰਦੇ ਹੋ, ਗੱਲਾਂ ਸੁਣਨਾ ਚਾਹੁੰਦੇ ਹੋ, ਗੱਲਾਂ ਪੋਲੀਟੀਕਲ ਗੱਲ ਕਰਨੀ ਹੈ ਕਰ ਲਿਓ ਬਾਈ, ਅਤੇ ਜਿਹੜਾ ਵੀ ਗਾਣਾ ਸੁਣਨਾ, ਜਿਹੜਾ ਤੁਹਾਨੂੰ ਲੱਗਦਾ ਬਾਈ ਯਾਰ ਬਾਈ ਹੁਣ ਜ਼ਿਆਦਾ ਸੁਣੀਆਂ ਜਾਂ ਗੱਲਾਂ ਨਾ ਕਰਿਆ ਕਰ, ਉਹ ਵੀ ਸੁਣ ਲਿਓ, ਪਰ ਸਬਰ ਕਰ ਲਿਓ 3 ਨਵੰਬਰ ਤੋਂ ਬਾਅਦ। ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।